सत श्री अकाल, मेरा नाम इस्पाल जाली। अज फिर थोड़े लिए स्पष्ट शो लैके आया पाकिस्तान यात्रा का जो 11 अप्रैल ਨੂੰ लैके 22 तक ਤੁਸੀਂ ਸਾਡੇ ਕਾਲ ਚੈਨਲ ਤੇ ਟਾਈਮ ਦੇ ਉੱਪਰ ਐਡ ਚੱਲਦੀ ਹੈ ਜਾਂ ਸਾਡੇ ਸਟਾਫ ਜਿਹੜੇ ਉੱਥੇ ਹੈਗੇ ਬਰਮਿੰਘਮ ਉਹ ਸ਼ੋਅ ਕਰਦੇ ਆ। ਤੇ ਅੱਜ ਮੇਰਾ ਦੂਸਰਾ ਸ਼ੋਅ ਹੈ। ਅਸੀਂ ਹੌਲੀ ਹੌਲੀ ਜਿੱਦਾਂ ਸਾਨੂੰ ਇਨਫੋਰਮੇਸ਼ਨ ਪਤਾ ਲੱਗੇਗੀ ਉਹ ਤੁਹਾਨੂੰ ਅਸੀਂ ਇੰਟਰੋਡਿਊਸ ਕਰੀ ਜਾਵਾਂਗੇ, ਹੌਲੀ ਹੌਲੀ ਕਰਾਂਗੇ ਕਿਉਂਕਿ ਹਾਲੇ ਕਾਫੀ ਮਹੀਨੇ ਪਏ ਨੇ। ਪੇਮੈਂਟ ਬਾਰੇ ਗੱਲ ਕਰਾਂਗੇ, ਬਾਕੀ ਹੋਟਲਾਂ ਬਾਰੇ, ਕੋਸ਼ਿਸ਼ ਵਗੈਰਾ ਹਰ ਤਰੀਕੇ ਦੀ ਗੱਲ ਕਰਾਂਗੇ ਨਾ। ਬਿਫੋਰ ਮੈਂ ਸ਼ੋਅ ਅੱਗੇ ਲੈ ਕੇ ਜਾਵਾਂ, ਅੱਜ ਮੇਰੇ ਨਾਲ ਇੱਕ ਦਫਾ ਇਹ ਲੇਡੀ ਜਾਣੀ ਪਛਾਣੀ ਸ਼ੁਰੂਆਤ ਦੇ ਵਿੱਚ ਮੈਨੂੰ ਗੈਸਟ ਬਣ ਕੇ ਆਏ ਸੀਗੇ, ਫਿਰ ਇਹਨਾਂ ਨੇ ਮੇਰੀ ਮਦਦ ਕੀਤੀ, ਇਹਨਾਂ ਨੇ ਮੈਨੂੰ ਬੜੇ ਗੈਸਟ ਭੇਜੇ। ਅੱਜ ਮੈਨੂੰ ਸਾਥ ਦੇਣ ਲਈ ਮੇਰੇ ਨਾਲ ਬੈਠੇ ਐਜ਼ ਕੋ ਪ੍ਰੈਜ਼ੈਂਟਰ ਦਾ ਸ਼ੁਕਰਾਨਾ ਕਰਦੇ ਆ ਕਿ ਜਦੋਂ ਤੁਸੀਂ ਕੋਈ ਭਲੇ ਦਾ ਕੰਮ ਕਰਦੇ ਹੋ ਇੱਦਾਂ ਬੰਦੇ ਜੁੜਦੇ ਨੇ, ਭੈਣ ਭਰਾ ਜੁੜਦੇ ਨਾ, ਬੜਾ ਅੱਛਾ ਲੱਗਦਾ। ਸੋ ਉਹਨਾਂ ਦਾ ਸ਼ੁਕਰਾਨਾ ਕਰਕੇ ਅਸੀਂ ਸ਼ੋਅ ਅੱਗੇ ਲੈ ਕੇ ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੈ ਵੀਰ ਦੀ ਹਮੇਸ਼ਾ ਦੀ ਤਰ੍ਹਾਂ ਮੈਨੂੰ ਸਪੋਰਟ ਕਰਦੇ। ਥੈਂਕ ਯੂ ਫॉर ਕਮਿੰਗ। Thank you so much for having me on the show today. I'm really excited to hear about this trip. Please tell us more. Exciting है ना थोड़ा, है ना? बहुत exciting है। I've never been, so I would love to know. मैं पहला ना शो के लिए जान तो पहला सब तो पहला क्योंकि अच्छी इस कंट्री च रहने हैं, मल्टी कल्चरल इतने मल्टी फेथ रिलीजन हैगे ने। मैं सारे ਨੂੰ मैरी क्रिसमस विश करदा ਤੇ हैप्पी न्यू ईयर क्योंकि ਅਸੀਂ रहने हैं, सारे फैमिली फ्रेंड्स बहुत हैगे ने क्रिश्चियन जो साडा चैनल भी देखते हैं, ਜਿਹੜੇ मेरे क्लोज फैमिली फ्रेंड्स हैगे ने ना, दे वॉच माई शो। बेशक मैं पंजाबी च बोलदा बट दे कैन एक्चुअली सेंस इट आउट कि मैं की कह रहा हैगा। ਅਸੀਂ ਆਇਡੈਂਟੀਟੀ ਦਿੱਤੀ ਹੈ ਗੁਰੂਆਂ ਨੇ, ਬੜੇ ਪ੍ਰਾਊਡ ਫੀਲ ਕਰਦੇ ਆ। ਸਿੰਘ ਇਜ਼ ਕਿੰਗ ਕਹਿ ਕੇ ਪਿਕਚਰਾਂ ਬਣਦੀਆਂ ਨੇ। ਕਿਸੇ ਜ਼ਮਾਨੇ 'ਚ ਬਾਲੀਵੁੱਡ 'ਚ ਸਰਦਾਰ ਦਾ ਮਜ਼ਾਕ ਉਠਾਇਆ ਜਾਂਦਾ ਸੀ। ਜੇ ਹੁਣ ਐਕਟਰ ਪੱਗ ਨਹੀਂ ਨਾ ਬੰਨਦਾ, ਦਸਤਾਰ ਨਹੀਂ ਬੰਨਦਾ ਤੇ ਉਹ ਫਿਲਮ ਫਲॉप ਹੋ ਜਾਂਦੀ ਹੈ। ਦੇਖੋ ਸਿੱਖਾਂ ਦਾ ਕਿੱਦਾਂ ਨਾਮ ਬਣਿਆ। ਗੁਰੂਆਂ ਨੇ ਸ਼ਹਾਦਤਾਂ ਦੇ ਕੇ ਸਾਨੂੰ ਇੱਥੇ ਬਿਠਾਇਆ। ਅਸੀਂ ਅੱਜ ਕੇਕ ਖਾਂਦੇ ਹਾਂ, ਸਾਡਾ ਕੁਝ ਫਰਜ਼ ਬਣਦਾ ਹੈ ਗੁਰੂਆਂ ਨੂੰ ਤੁਸੀਂ ਕੋਈ ਰਿਸਪੈਕਟ ਸ਼ੋ ਕਰੋ। ਕਿਸ ਦਾ ਅਸੀਂ ਘਰ ਬੈਠ ਕੇ ਨਹੀਂ ਕਰ ਸਕਦੇ। ਮੈਂ ਤਾਂ ਹੋਰ ਗੱਲ ਕਰਦਾ, ਮੇਰੇ ਬੜਾ ਦਿਮਾਗ ਇੱਦਾਂ ਚੱਲਦਾ ਹੈ ਤੁਹਾਨੂੰ ਇੰਡੀਆ ਨਾਲ ਕਿਉਂ ਪਿਆਰ ਹੋਏਗਾ ਜਾਸੀ ਤੁਹਾਡੇ ਪਿੰਡ ਨਾਲ, ਕਿਉਂਕਿ ਤੁਹਾਡੇ ਫਾਦਰ ਦਾ ਉੱਥੇ ਦਾ ਜਨਮ ਹੈ। ਉਹ ਗਲੀਆਂ ਕੁਚੀਆਂ 'ਚ ਜੰਮੇ ਪਲੇ ਨੇ। ਇਸੇ ਤਰ੍ਹਾਂ ਤੁਹਾਡੇ ਮਾਂ ਦੇ ਨਾਨਕੇ, ਉੱਥੇ ਤੁਸੀਂ ਇੰਡੀਆ ਨੂੰ ਪਿਆਰ ਕਰਦੇ, ਤੁਹਾਡੇ ਨਾਨਕੇ ਪਿੱਛੇ, ਤੁਹਾਡੇ ਦਾਦਕੇ ਪਿੱਛੇ ਕਰਦੇ ਹੋ। ਜਿਹੜਾ ਨਨਕਾਣਾ ਸਾਹਿਬ ਗੁਰੂਆਂ ਦੀ ਜਿੱਥੇ ਸ਼ਹਾਦਤ ਦਿੱਤੀ ਹੈ ਉਹ ਵੀ ਸਾਡਾ ਪਿੰਡ ਹੈਗਾ ਇੱਕ ਤਰ੍ਹਾਂ ਦਾ। ਸਾਡੀ ਆਇਡੈਂਟੀਟੀ ਉੱਥੋਂ ਸ਼ੁਰੂ ਹੋਈ ਹੈ ਸਰਦਾਰ ਦੀ। ਸੋ ਸਾਡਾ ਫਰਜ਼ ਬਣਦਾ ਕਿ ਇੱਕ ਦਫਾ ਤੁਸੀਂ ਉਹ ਜ਼ਮੀਨ ਨੂੰ ਜਾ ਕੇ ਹੱਥ ਲਾ ਕੇ ਚੁੰਮ ਕੇ ਆਓ ਕਿ ਜਦ ਗੁਰੂਆਂ ਨੇ ਇੰਨੀ ਸੈਕਰੀਫਾਈਸ ਕਰਕੇ ਤੁਹਾਡੇ ਸਿਰ 'ਤੇ ਤਾਜ ਰੱਖਿਆ, ਉਹਦਾ ਕਿਸ ਤਰ੍ਹਾਂ ਸ਼ੁਕਰਾਨਾ ਕਰੀਏ। ਹਾਂਜੀ। What would you say? I think it's so imperative when heritage study khul gayi hai. Bilkul. It's an opportunity to go and visit and like you said to utte hath rakh ke unu feel karke assimilate karna hai. Absolutely. Okay, we have come from ethodi. You know heritage ਦਾ ਪਤਾ ਹੋਣਾ ਚਾਹੀਦਾ ਨਾ। ਹਾਂਜੀ। ਇਹ ਪਤਾ ਕਿ ਸਾਰੇ ਲੋਕ ਆਪਣਾ ਕਹਿੰਦੇ ਸਾਡਾ ਸਾਰਾ ਦਾ ਅੱਛਾ ਰਿਲੀਜਨ ਹੈ। ਸਾਡਾ ਰਿਲੀਜਨ ਬੜਾ ਰਿਚ ਹੈ, ਬੜਾ ਅਮੀਰ ਹੈ, ਬੜਾ ਪਿਓਰ ਹੈ, ਬੜਾ ਖਾਨਦਾਨੀ ਹੈ। ਹੈ ਮਾਨ ਮਰਿਆਦਾ ਹੈਗੀ ਸਾਡੇ ਰਿਲੀਜਨ ਦੇ ਵਿੱਚ। ਕਿੱਥੋਂ ਚੱਲਦਾ ਆ, ਕਿੰਨੇ ਸੌ ਸਾਲ ਚੱਲਦਾ ਆ, ਇਹ ਕਿੱਦਾਂ ਬਣਿਆ, ਇਹ ਐਵੇਂ ਨਹੀਂ ਬਣ ਗਿਆ ਸ਼ਹਾਦਤਾਂ ਦੇ ਕੇ ਬਣਿਆ ਹੈ ਰਿਲੀਜਨ। ਹਾਂਜੀ। ਹੈ ਇਟ ਵਾਜ਼ਨਟ ਦੈਟ ਈਜ਼ੀ ਕਿ ਆਇਆ ਤੁਸੀਂ ਕੱਲ ਇੱਕ ਗੁਰੂਆਂ ਨੇ ਇੱਕ ਕੌਮ ਪਿਕ ਕੀਤੀ, ਬਹਾਦਰ ਕੌਮ, ਨਾ ਡਰ ਕੌਮ, ਸਰਦਾਰ ਬਣਾਏ। ਸਾਡੇ 'ਚ ਹੈਗੇ ਥੋੜ੍ਹੇ ਬਹੁਤੇ ਡਰਪੋਕ ਜਿਹੜੇ ਬਿਲਕੁਲ ਸਰਦਾਰ ਨਹੀਂ ਬਣ ਪਾਏ, ਸ਼ਾਇਦ ਮੈਂ ਵੀ ਉਹਨਾਂ 'ਚ ਹੋਵਾਂ। ਲੇਕਿਨ ਜੋ ਸਾਡੇ 'ਚ ਖੂਨ ਹੈਗਾ ਨਾ ਸਰਦਾਰਾਂ ਦੇ ਵਿੱਚ, ਗਰਮ ਖੂਨ ਹੈ, ਤੇਜ਼ ਖੂਨ ਹੈ। ਅਸੀਂ ਛੇਤੀ ਹਾਰ ਮੰਨਣ ਵਾਲੇ ਨਹੀਂ ਹੈਗੇ। ਐਂਡ ਮੈਂ ਜਿੱਦਾਂ ਤੁਹਾਨੂੰ ਪਤਾ ਲੱਗਦਾ ਨਾ, ਮੈਂ ਹੁਣ ਬੁੱਕਾਂ 'ਚ ਦੇਖਿਆ ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਇਹਨੂੰ ਚੈੱਕ ਵਗੈਰਾ ਕੀਤਾ, ਤੁਸੀਂ ਉਹਦੀ ਰਿਸਰਚ ਕੀਤਾ ਗੁਰੂ ਘਰ ਬਾਰੇ। ਰਿਸਰਚ ਕਿਉਂ ਕਰਨਾ? ਉੱਥੇ ਜਾ ਕੇ ਆਓ, ਉਹਦੀ ਫੀਲਿੰਗ ਦੇਖ ਕੇ ਆਓ ਕਿ ਕਿੰਨੀ ਇਮੋਸ਼ਨਲ ਹੈ। ਹਾਂਜੀ। I think since I'm hearing about this news, I'm very excited about it. I would really love to know more, and if I can, I would love to join you on the trip. Really? I'm very excited about it. I heard about how long it's taken to finally open up like you, मैं तो भी कहूँगा ਤੇ ਬਾਕੀ ਜਿੰਨੇ ਵੀ ਤੁਸੀਂ ਵਾਚ ਕਰਦੇ ਤੇ ਤੁਸੀਂ ਥੱਲੇ ਨੰਬਰ ਦੇਖਦੇ 0121 551 1001 ਨੂੰ ਕਾਲ ਕਰੋ ਕਿਉਂਕਿ ਮੈਂ ਜੋ 에ਅਰ ਕਹਿੰਦੇ ਗੱਲ ਕਰਾਂਗਾ ਬੜੀ ਕੰਫਰਮੇਟਿਵ ਹੋਣੀ ਚਾਹੀਦੀ ਹੈ ਪਰ ਬੜੀ ਛੋਟੇ ਗੱਲਾਂ ਕੋਈ ਪੁਆਇੰਟ ਹੁੰਦੇ ਨੇ ਤੁਸੀਂ ਕਾਲ ਕਰਕੇ ਜੋ ਵੀ ਤੁਸੀਂ ਪੁੱਛਣਾ ਖੁੱਲ੍ਹ ਕੇ ਗੱਲ ਕਰੋ ਇਸੇ ਕਰਕੇ ਅਸੀਂ ਸ਼ੋਅ ਦੇ ਵਿੱਚ ਕਾਲ ਨਹੀਂ ਲੈਂਦੇ ਬਿਕੋਜ਼ ਜੇ ਮੈਂ ਇਕੱਲੇ ਨੂੰ ਸਮਝਾਉਣ ਲੱਗਿਆ ਫਿਰ ਉਹ ਸਾਰੀ ਗੱਲ ਪੂਰੀ ਨਹੀਂ ਹੁੰਦੀ ਟਾਈਮ ਬੜੀ ਫਾਸਟ ਚਲੇ ਜਾਂਦਾ one prize from Heathrow airport back to Heathrow मैं ਤੁਹਾਨੂੰ ਲਾਸਟ ਟਾਈਮ ਔਰ ਹਰ ਸ਼ੋਅ 'ਚ ਰਿਪੀਟ ਕਰਨਾ ਇੱਕ ਪੈਨੀ ਤੁਹਾਨੂੰ ਨਾਲ ਲੈ ਜਾਣ ਦੀ ਲੋੜ ਨਹੀਂ ਹੈ ਹਾਂ ਤੁਸੀਂ ਟਿਪ ਦੇਣਾ ਤੁਸੀਂ ਸ਼ਾਪਿੰਗ ਕਰਨੀ ਹੈ
ਆਮ ਸ਼ੋਰ ਜਿਹੜੇ ਲੇਡੀਜ਼ ਹੈਗੇ ਜਿਹੜੇ ਮੇਰੇ ਯਾਰ ਦੋਸਤ ਨੇ ਉਹ ਗੁੱਸਾ ਕਰਨਗੇ ਤੂੰ ਲੇਡੀਆਂ ਨੂੰ ਕਿਉਂ ਚਮਚਾ ਦੇ ਰਿਹਾ ਉਹਨਾਂ ਨੂੰ ਕਿ ਉਹ ਤਾਂ ਪਹਿਲਾਂ ਹੀ ਨਹੀਂ ਮਾਂ ਨੇ ਗਿਆ ਤੇਰੀ ਸ਼ਾਪਿੰਗ ਦੇ ਉਹਨਾਂ ਨੇ ਪੈਸੇ ਪਰ ਯੂ نو ਉਹਦਾ ਦਾ ਮੈਂ ਅਸੀਂ ਲਾਸਟ ਟਾਈਮ ਗੱਲ ਕਰਦੇ ਸੀਗੇ ਮੈਂ ਰਫਲੀ 100% ਨਹੀਂ ਮੈਨੂੰ ਪਤਾ ਇੱਕ ਪਾਉਂਡ ਦਾ about 350 rupees ਦਾ ਐਕਸਚੇਂਜ ਰੇਟ Gosh, wow, that's amazing. I mean, you know ਤੁਹਾਨੂੰ ਉੱਥੇ ਤੁਸੀਂ ਪਾਕਿਸਤਾਨ ਨੂੰ ਕਹਿੰਦੇ 350 ਰੁਪਇਆ ਚਾਹ ਦਾ ਕੱਪ you only paying a pound. Yeah, that for that reason. I mean, I've never been to India or Pakistan. Oh, really? So for me, this is a very exciting opportunity to experience our real heritage, and you know, if the economy is right, as you're saying with the rupees, that sounds even better as a deal. Advantage, to go and experience that. You know, we're in times such as this. In April is not far away. It's a great opportunity. Especially for families to experience something that is part of our long heritage. Especially जब तुसी सारे इकट्ठे जाने हो. हाँ जी. You don't have to worry. तुनु पिक किने करना, तुनु ड्रॉप किने करना, तुनु अगे किने लेके जाना, तुनु खाना किने देना. जदों तुसी एयरपोर्ट ते अते पहुंच गए हीथ्रो एयरपोर्ट तो फ्लाइट जाएगी ते होर एयरपोर्ट तो भी सारे इंतजाम करेंगे जिदा जी थोड़ी रिक्वायरमेंट होगी प्लीज कॉल करो हेड ऑफिस तुनु प्रॉपर हर तरीके नाल तुनु गाइड करेंगे कि की हो सकता है. ਅਸੀਂ ਕੋਚ ਵੀ ਕਰਾਂਗੇ ਬਰਮਿੰਗਮ ਤੋਂ ਫਲਾਈਟਾਂ ਵੀ ਲਾ ਸਕਦੇ ਹੋ ਹਰ ਤਰੀਕੇ ਜਿਹੜੀ ਤੁਹਾਡੀ ਕੰਫਰਟ ਹੈਗੀ ਹੈ ਉਹਦੇ ਨਾਲ ਜੇ ਤੁਸੀਂ ਪੈਸੇ ਦੀ ਵੀ ਬਚਤ ਕਰਨੀ ਚਾਹੁੰਦੇ ਹੈਗੇ ਤੁਹਾਨੂੰ ਅਕਾਲ ਚੈਨਲ ਕੀ ਆਫਰ ਕਰਦੀ ਹੈ ਪਲੀਜ਼ ਉਹ ਟਾਕ ਕਰਕੇ ਸਾਰਾ ਕੁਝ ਕਰੋ. ਜੇ ਇੱਕ ਹੋਰ ਬਹੁਤ ਇੰਪੋਰਟੈਂਟ ਹੈ ਮੈਂ ਨਾਲ ਦੀ ਨਾਲ ਜਿੱਦਾਂ ਤੁਸੀਂ ਗੱਲ ਕਰਦੇ ਮੇਰੇ ਦਿਮਾਗ 'ਚ ਆਈ ਜਾਂਦੀ ਹੈ ਅਗਰ ਤੁਸੀਂ ਗਰੁੱਪ ਟਰੈਵਲ ਕਰਦੇ ਨਾ ਮਿਨੀਮਮ 6 ਬੰਦੇ ਫੈਮਿਲੀ ਦੇ ਉਹਦੇ ਉੱਪਰ ਤੁਹਾਨੂੰ ਡਿਸਕਾਊਂਟ ਮਿਲੇਗਾ. ਅਗਰ ਤੁਹਾਡੇ ਪਾਸ 10 ਬੰਦੇ ਹੈ ਉਦੋਂ ਜ਼ਿਆਦਾ ਡਿਸਕਾਊਂਟ ਮਿਲੇਗਾ. ਸੋ ਜਿੰਨੇ ਤੁਸੀਂ ਬੰਦੇ ਇਕੱਠੇ ਕਰੋਗੇ ਨਾ ਉਹਦੇ ਮੁਤਾਬਿਕ ਤੁਹਾਨੂੰ ਡਿਸਕਾਊਂਟ ਮਿਲਣਗਾ ਤੇ ਇਟਸ ਬੈਟਰ ਫॉर ਯੂ ਕਿ ਤੁਹਾਨੂੰ ਡਿਸਕਾਊਂਟ ਮਿਲਦਾ ਸਾਡੇ ਲਈ ਬੈਟਰ ਹੈ ਕਿ ਸਾਡੇ ਹੋਰ ਬੰਦੇ ਜੁੜ ਗਏ ਨੇ ਸਾਡੇ ਜਾਣ ਨਾਲ. ਹੋਰ ਕੀ ਕਹਿਣਾ ਚਾਹੁੰਦੇ ਜੀ? I think for me, I would want to know a few more extra bits. You there know, you go. So, traveling as a family, obviously we're multilingual nowadays. I know your team is going to be amazing, and to see sare English, Punjabi, Urdu bhi bol sakte ho. Medical teams, tade naal ja rahe hai, I understand, which is really important. You know, if you're like me, you're taking some medications, etc. That's a point. If you're traveling, I think that's a very important thing to. ਤੁਸੀਂ ਨਾ ਭੁੱਲਿਓ ਕਿ ਤੁਹਾਡੀਆਂ prescriptions ਤੇ ਦਵਾਈਆਂ ਲੈ ਕੇ ਜਾਓ. But aside from that, it's to actually go and experience something amazing. ਪਤਾ ਮੈਂ ਨਾਲ ਦੀ ਨਾਲ ਦੱਸਾਂ ਜਿਹਦਾ ਜੇ ਗੱਲ ਕਰੀਏ ਮੈਨੂੰ ਪੁਆਇੰਟ ਮਿਲ ਜਾਂਦੇ ਨੇ ਜਦੋਂ ਮੈਂ ਤੁਹਾਨੂੰ ਕਹਿੰਦਾ ਇਨਕਲੂਸਿਵ ਜਦੋਂ ਤੁਸੀਂ 에어ਪੋਰਟ ਤੇ ਆ ਗਏ ਉਦੋਂ ਬਾਅਦ ਸਾਡੀ ਰਿਸਪੌਂਸਿਬਿਲਿਟੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਚੈੱਕ ਇਨ ਟਾਈਮ ਹੋਏਗਾ ਨਾ ਸਾਡੇ ਗਰੁੱਪ ਦਾ ਇੱਕ ਸਪੈਸ਼ਲ ਕਾਊਂਟਰ ਖੋਲ੍ਹਿਆ ਜਾਏਗਾ ਤਾਂ ਕਿ ਤੁਹਾਨੂੰ ਹੋਰ ਕਿਤੇ ਨਾ ਖੜਨਾ ਪਵੇ 2 ਉੱਥੇ ਖੜੇ ਤੇ 5 ਉੱਥੇ ਖੜੇ ਤੇ 6 ਉੱਥੇ ਖੜੇ ਵੀ ਬਟ ਵਨ ਕਾਊਂਟਰ ਸਾਰਿਆਂ ਨੂੰ ਇਕੱਠੇ ਤੁਹਾਨੂੰ ਅਸਿਸਟ ਕੀਤਾ ਜਾਏਗਾ ਤੁਹਾਡੇ ਪਾਸਪੋਰਟ ਨਾਲ ਤੁਹਾਡੇ ਇਮੀਗ੍ਰੇਸ਼ਨ ਦੇ ਚੈੱਕ ਦੇ ਥਰੂ ਬਾਕੀ ਸਿਕਿਉਰਿਟੀ ਦੇ ਥਰੂ ਤੁਹਾਡੇ ਨਾਲ ਹੋਵਾਂਗੇ ਸਾਡੇ ਜਿਹੜੇ ਟੂਰ ਗਾਈਡ ਹੈਗੇ ਨੇ 에어ਪੋਰਟ ਤੋਂ ਹੋ ਕੇ ਤੇ ਪਾਕਿਸਤਾਨ ਦੇ ਨਾਲ ਤੁਹਾਡੇ ਮੈਂ ਤੁਹਾਨੂੰ ਦੱਸਦਾ ਜਾਵਾਂ ਅਕਾਲ ਚੈਨਲ ਸਪੈਸ਼ਲੀ ਸਾਡੀ ਜਿਹੜੀ ਮੈਨੇਜਮੈਂਟ ਟੀਮ ਹੈਗੀ ਨਾ ਟਰੈਵਲ ਐਂਡ ਟੂਰਿਜ਼ਮ ਦੇ ਬਹੁਤ ਐਕਸਪਰਟ ਹੈਗੇ ਨੇ ਜਿਸ ਤਰ੍ਹਾਂ ਮੈਨੂੰ ਬੜੇ ਸਾਲਾਂ ਦਾ ਤਜਰਬਾ ਹੈਗਾ ਮੈਨੂੰ ਬੜਾ ਐਕਸਪੀਰੀਅੰਸ ਹੈਗਾ ਲੰਡਨ ਦਾ ਮੈਂ ਹੈਗਾ ਸਾਡੇ ਬਰਮਿੰਗਮ ਉਹ ਬੈਠੇ ਨੇ ਜਿਹੜੀ ਸਾਡੇ ਪਾਕਿਸਤਾਨ 'ਚ ਟੀਮ ਹੈਗੀ ਆ ਗਰਾਊਂਡ ਹੈਂਡਲਿੰਗ ਕਰਦੇ ਆ ਨਾ ਦੇ ਆਰ ਲਾਈਕ ਅ ਰਾਇਲ ਫੈਮਿਲੀ ਯੂ ਨੋ ਜਿਹੜੇ ਨਵਾਬ ਫੈਮਿਲੀ ਹੁੰਦੇ ਨੇ ਉੱਦਾਂ ਦੇ ਨੇ ਦੇ ਗੋਟ ਕੰਟੈਕਟਸ ਆਲ ਓਵਰ ਪਾਕਿਸਤਾਨ ਔਨ ਅ ਵੈਰੀ ਹਾਈ ਲੈਵਲ ਇੰਡੀਆ ਪਾਕਿਸਤਾਨ ਤੁਸੀਂ ਕਿਹਨੂੰ ਜਾਣਦੇ ਨਾ ਉਹ ਉੱਥੇ ਫਰਕ ਪੈਂਦਾ ਹੈ ਮੈਂ ਲਾਸਟ ਟਾਈਮ ਵੀ ਮੈਨੂੰ ਬੜੇ ਅੱਛੇ ਲਫ਼ਜ਼ ਲੱਗੇ ਉਹਨਾਂ ਦੇ ਫਾਦਰ ਸਾਹਿਬ ਨੇ ਮੈਨੂੰ ਗੱਲ ਕੀਤੀ ਸੀਗੀ ਕਿ ਫੋਰਨ ਕੰਟਰੀਆਂ 'ਚ ਇਟਸ ਵਾਟ ਯੂ ਨੋ ਉਹ ਕੰਟਰੀਆਂ 'ਚ ਹੂ ਯੂ ਨੋ ਦਿਸ ਇਜ਼ ਵਾਟ ਵਰਕਸ ਐਂਡ ਵੀ ਨੋ ਹੇਅਰ ਐਂਡ ਦੇ ਨੋ ਪੀਪਲ ਦੇਅਰ ਇਟਸ ਰੀਅਲੀ ਗੋਇੰਗ ਟੂ ਵਰਕ ਅਪ ਬੜਾ ਉਹਨਾਂ ਦਾ ਇੰਤਜ਼ਾਮ ਕੀਤਾ ਜੇ ਇਹਦੇ ਵਿੱਚ ਲਗਜ਼ਰੀ ਕੋਚਿਸ ਹੈਗੇ ਨੇ ਇਹ ਕੰਡੀਸ਼ਨ ਉਹਦੇ ਵਿੱਚ ਹੋਣਗੀਆਂ ਵੀਜ਼ਾ ਦੀ ਅਰੇਂਜਮੈਂਟ 4 to 5 ਸਟਾਰ ਹੋਟਲ ਜਿੱਥੇ 5 ਨਹੀਂ ਹੈਗਾ ਕਿਸੇ ਟਾਊਨ 'ਚ ਉੱਥੇ 4 ਸਟਾਰ ਹੋਏਗਾ ਜਿੱਥੇ 5 ਸਟਾਰ ਹੋਏਗਾ most beautiful hotels you've ever been to Pakistan. You know, ਤੁਸੀਂ ਕਹੋਗੇ ਕਿ ਪਾਲ ਇੰਨਾ ਕੌਨਫੀਡੈਂਸ ਕਿਉਂ ਕਹਿੰਦਾ ਬਿਕੋਜ਼ ਮੈਂ ਦੱਸਿਆ ਸਾਡੇ ਬਰਮਿੰਗਮ ਦੇ ਐਕਸਪਰਟ ਜਿਹੜੇ ਹੈਗੇ ਐਕਸਪਰਟ ਟਰੈਵਲ ਟੂਰਿਜ਼ਮ ਦੇ ਮੇਰੇ ਐਕਸਪੀਰੀਅੰਸ ਨਾਲ ਅਸੀਂ ਇਕੱਠਾ ਪਾ ਕੇ ਨਾ ਜੋ ਮੈਨੂੰ ਕੰਫਰਟ ਚਾਹੀਦਾ ਨਾ ਅਸੀਂ ਕੋਸ਼ਿਸ਼ ਕਰਦੇ ਤੁਹਾਨੂੰ ਉਹ ਦਈਏ ਅਸੀਂ ਸੇਮ ਐਜ਼ ਵਾਟ ਆਈ ਵਾਂਟ ਯਾ ਉਹਦੇ ਵਿੱਚ ਤੁਹਾਡੇ ਪਾਸ ਵੀਜ਼ਾ ਅਸਿਸਟੈਂਟ ਹੋਏਗਾ ਸਾਈਟਸੀਇੰਗ ਟੂਰ ਹੋਏਗਾ ਸ਼ਾਪਿੰਗ ਦਾ ਹੋਏਗਾ ਗਾਰਡਨ ਸਿਕਿਉਰਿਟੀ ਹੋਏਗੀ ਤੁਹਾਡੇ ਨਾਲ ਐਂਡ ਤੁਹਾਡੇ ਕੋਲ ਮੈਡੀਕਲ ਬੰਦੇ ਅਸਿਸਟੈਂਟ ਕਰਨਗੇ ਹਾਂ ਪਰ ਜਿਹੜਾ ਤੁਸੀਂ ਕਿਹਾ ਬੜਾ ਇੰਪੋਰਟੈਂਟ ਆਪਣੀਆਂ ਦਵਾਈਆਂ ਪਲੀਜ਼ ਹੋਰ ਕੁਝ ਵੀ ਭੁੱਲ ਜਾਓ ਲੇਕਿਨ ਦਵਾਈਆਂ ਦੀ ਪੰਡ ਨਾ ਭੁੱਲਿਓ ਬਿਲਕੁਲ ਵੀ I think that's important to note as well. You know, some of us who have disabilities,
some are invisible, some are visible, the wheelchair access, etc. assistance you need to possibly book in advance, I'm guessing. There, I think it's an amazing opportunity to take your family with you, to, you know, the youngsters with you, take your grandparents with you. This is such an amazing, incredible opportunity. I've done a very limited research during this time. However, I'm so excited for this because hopefully you're it's going to the first time. You're going to do more shows with me, and you're going to do more research and more talk about it, no? I would love to. You know, first of all, I love to join you on this trip in April. I'm very excited. I've never been to that region of the world. I mean, I from my own childhood remember going to Malindi and spending time there, and what an auspicious place that is. So the fact that this is hundreds of years of heritage that's opened, heritage. it's absolutely incredible opportunity. I mean, just speaking to you about it, you feel, I don't know for myself, since you called me to come in, you know, be on the show with you today, bearing in mind today the day, and it just became like I must really go and find out what this is about. It gave me a sense of almost like a calm, and when I was researching it, again, I have only done very limited research. It just showed me kind of like maybe a spiritual path too. Whether you're very religious or not, I think it's really important that you can go and see your heritage and experience that. If the economy is right and you're getting a good exchange on the other side. Everything that you've mentioned is fantastic because I'm a good fan of air conditioning, especially when you're traveling in a group. So I think with that said, I have been on some group trips and I have found those to be amazing also, because you get to know some people that even today are still my very good friends from say 20 years ago. So I think that's really important, that you can build another community out of this travel, whether you take it as a solo ride or you're going with family or friends. For me personally, I would love to take my family on this. And maybe one or two, maybe a few friends. I shouldn't say one or two, just in case. Make a group of 6. Make a group of 6 or 10. This is the advantage. जब मैं तुमका group बनाऊँ ना, family नहीं कोई दोस्त बना लो, यार दोस्त कर लो, family कोई भी कर लो, रिश्तेदार कर लो, 6 दा बना लो, minimum 6 बंदे से 10 बंदे दा. तो वो दिन तुम्हें डिस्काउंट मिलेगा, जो भी डिस्काउंट है बेटर है यार, जो भी हाथ से चाहे it's good for you. जे चोरी तुसी गल करोगे ना, मेरा बड़ा honestly बड़ा दिमाग. I'm going to pick up some questions from you, and then I'm going to say that as well. उस लाइकवाइज तुसी मेरे को कुछ सुनते हो, तुसी उन्होंने एलैबोरेट कर सकते हो. असी ना लोग वैस्टर्न कंट्री साढ़े च ना बहुत खामी है, मैं सच कहना पाया जिदा जे क्या ना जो सानू रिलीजियस बारे बहुत कुछ नहीं ना पता, थोड़ा फर्ज बनता है कि तुसी जाके आओ, तुसी कहोगे कि मैंने ना पछताओगे कि मैं पहला क्यों नहीं आया. Why didn't I make a visit before? साढ़े बच्चों को पढ़ाया जाता स्कूलों के विच 7 wonders of the world. ओ यार साढ़े गुरु घर जो पाकिस्तान च है, तुसी 25 गुरुद्वारे तो ऊपर तुसी विजिट करने, ये जो 7 wonders of the world है, ये उदों ऊपर है ने, उन्हें तुसी wonders नहीं क्लास कर सकते. दिस इज इनू तो तुसी कोई ओदा दे ही नहीं सकते जो गुरुओं ने चीज़ बनाई हुई है. जितों थोड़ी कौम स्टार्ट हुई है, जिथे गुरु ने शहादत दी है ना, ये तुसी भूल जाओगे कि मैं पेरिस जावा तो मैं रोम जावा तो मैं 7 wonders of the विजिट करा, जब मैं इंडिया जाके देखा ताजमहल, ये तो चीज़ें हो रही ने. You know, you want to see कि उस ज़माने दे भी सारे प्रोफेसर गुरु ने जदों की कुछ किया, कोई टेक्नोलॉजी नहीं सीखा, कुछ नहीं सीखा उस टाइम के ऊपर. नहीं, and I think that's amazing. Your likeness, जिदा तुसी क्या 7 wonders of the world. There is nothing like this. Nothing like it, ना. You know, I've experienced, I've seen 7 Why do we some give of the so 7 much? wonders. ਉਹਨੂੰ ਅਸੀਂ ਕਰਦੇ ਆ, ਇਹ ਚੀਜ਼ਾਂ ਨੂੰ ਭੁੱਲੇ ਬੈਠੇ ਸਾਡੇ. You know, it's really incredible. This is. It is, and I think also the interesting thing is the timing of now that this is available to us as an opportunity, coming out of so many things of the past few years. It's you know, for me, for next year, it's definitely something on my bucket list. So it's something I would definitely want to experience and go and see. I think just also to experience a country like Pakistan, where this heritage site is situated. As a whole, it was all India. So for me, as a person who's never traveled there, it's a very exciting kind of concept to get there. मैं जे तो थोड़ी होनी बैठी मैंने पूछा नहीं, वो रिस्पांसिबल छोड़ पा देना, गेस्ट बन के आए थे गए,
ਗੈਸਟ ਮੈਨੂੰ ਭੇਜਦੇ ਰਹੇ, ਮੇਰੀ ਹੈਲਪ ਕਰਦੇ ਰਹੇ, ਬੜਾ ਆਸਾਨ ਹੋ ਜਾਂਦਾ ਕਿਉਂਕਿ ਮੇਰੇ ਲਈ ਲੱਭ ਲੈਂਦੇ ਨੇ। ਅੱਜ ਮੇਰੇ ਨਾਲ ਬੈਠ ਕੇ ਮੈਨੂੰ ਸਾਥ ਦੇ ਰਹੇ ਨੇ, ਬੜਾ ਫਰਕ ਹੋ ਜਾਂਦਾ ਹੈ ਜਦੋਂ ਦੋ ਜਣੇ ਤੁਹਾਨੂੰ ਬੰਦਾ ਬੈਠ ਕੇ ਤੁਹਾਨੂੰ ਸਾਥ ਦੇ ਰਿਹਾ। ਮੈਂ ਕੋਈ ਇਹਨੂੰ ਕੁਝ ਨਹੀਂ ਕਿਹਾ, ਗੱਲਾਂ ਗੱਲਾਂ ਚਾਹੁੰਦੇ ਨੇ, ਆਪੇ ਮਾਈਂਡ ਬਣਾ ਲਿਆ ਕਿ ਮੈਂ ਵੀ ਜਾਣਾ ਚਾਹੁੰਦੀ ਹਾਂ। ਇਸੇ ਤਰ੍ਹਾਂ ਤੁਸੀਂ ਸਾਡੀਆਂ ਗੱਲਾਂ ਸੁਣ ਕੇ ਆਪਣਾ ਮਾਈਂਡ ਬਣਾਵੋ। ਬਾਕੀ ਮੈਂ ਅੰਦਰ ਦਾ ਫਾਇਦਾ ਉਠਾਵਾਂਗਾ। ਇਹ ਗੂਡ ਟਾਇਰ ਵੀ ਉੱਥੇ ਜਦੋਂ ਜਾਣਗੇ ਤੇ ਜਿਹੜਾ ਟੂਰ ਗਾਈਡ ਤੁਹਾਨੂੰ ਬਣਾਵਾਂਗੇ, ਉੱਥੇ ਲੋਕਾਂ ਦੇ ਨਾਲ ਗੱਲਬਾਤ ਕਰਿਓ, ਪੰਜਾਬੀ ਇੰਗਲਿਸ਼ ਸਭ ਤਰ੍ਹਾਂ ਬੋਲ ਲੈਂਦੇ ਹੋ, ਨਾਲੇ ਸਿੱਖੋਗੇ ਤੇ ਨਾਲੇ ਸੰਗਰਾਮ ਸਕਦੇ ਹੋ। ਦਿਸ ਨਾਲ ਮਿਲ ਕੇ ਕੰਮ ਹੁੰਦਾ ਸਾਰਾ। ਜੇ 60 70 80 ਜਿੰਨੇ ਵੀ ਬੰਦੇ ਹੋਣਗੇ, ਮੇ ਬੀ ਇਟਸ ਟੂ ਮਚ ਫॉर ਵਨ ਗਾਈਡ। ਸਾਡੇ ਪਾਕਿਸਤਾਨ 'ਚ ਗਾਈਡ ਹੈਗੇ ਨੇ, ਜਿੰਨੇ ਵੀ ਹੋ ਜਾਣ ਉਹਨਾਂ ਕੋਈ ਲੇਡੀ ਨਾਲ ਗੱਲ ਕਰਕੇ ਖੁਸ਼ ਹੋਣਗੇ, ਸੋ ਫਾਇਦਾ ਹੋ ਜਾਂਦਾ ਉਹ ਚੀਜ਼ ਦਾ। ਹਾਂਜੀ, I think the whole experience ਜਿੱਦਾਂ ਮੈਂ ਕਿਹਾ ਸੀ community ਦਾ, you build another community out of this. But having said about experience, I also am a fan of food. So aside from the good work, I'm wondering how are the other meals? How are the meals set up? Is it through the hotel? Are we allowed to roam around and experience? ਜੇ ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਨਾ, ਅਕਾਲ ਚੈਨਲ ਨੂੰ ਥੋੜਾ ਟਾਈਮ ਲੱਗਿਆ ਟੂ ਕਮ ਆਊਟ ਇਨਟੂ ਦ ਮਾਰਕੀਟ ਬਿਕਾਜ਼ ਵੀ ਵਰ ਨਾਟ ਰੈਡੀ। ਅੰਟਿਲ ਤੁਹਾਨੂੰ ਪ੍ਰੋਪਰ ਤੁਸੀਂ ਉਹਨੂੰ ਮਾਸਟਰ ਨਹੀਂ ਨਾ ਕਰਦੇ ਨੇ ਟਰੈਵਲ ਟੂਰਿਜ਼ਮ ਨੂੰ। ਇਹ ਨਹੀਂ ਹੋਇਆ ਕਿ ਹਰ ਨੇ ਬੰਦੇ ਨੇ ਦੁਕਾਨ ਖੋਲ੍ਹ ਲਈ, ਉਹਨੇ ਮਿਠਾਈ ਦੀ ਖੋਲ੍ਹ ਲਈ, ਉਹਨੇ ਨਿਊਜ਼ੀਲੈਂਡ ਖੋਲ੍ਹ ਲਈ, ਆਪਣੀ 'ਚ ਰਿਵਾਜ਼ ਹੁੰਦਾ ਨਾ ਇੱਕ ਦੂਜੇ ਦੀ ਰੀਸ ਕਰਨੀ। ਇਹ ਸਪੈਸ਼ਲਾਈਜ਼ ਇੱਕ ਗਰੁੱਪ ਹੁੰਦਾ ਜਿਹਨੂੰ ਤੁਸੀਂ ਸਟੱਡੀ ਕਰਨੀ ਪੈਂਦੀ ਹੈ, ਟਰੈਵਲ ਟੂਰਿਜ਼ਮ, ਹੈਲਥ ਐਂਡ ਸੇਫਟੀ ਦਾ, ਲਾਜ਼ ਦਾ, ਇਸ ਕੰਟਰੀ ਦਾ, ਜਿੱਥੇ ਤੁਸੀਂ ਜਾ ਰਹੇ ਉਸ ਕੰਟਰੀ ਦਾ ਲਾਅ, ਵੀਜ਼ਾ ਰਿਕੁਆਇਰਮੈਂਟਸ ਵਗੈਰਾ, ਕਰੰਸੀ ਦਾ ਰੇਟ ਆਫ ਐਕਸਚੇਂਜ ਵਗੈਰਾ, ਸੇਫਟੀ ਵਗੈਰਾ, ਫੂਡ ਵਗੈਰਾ। 3 ਮੀਲਾਂ ਪ੍ਰੋਵਾਈਡ ਕਰਾਂਗੇ ਅਸੀਂ, ਬ੍ਰੇਕਫਾਸਟ, ਲੰਚ ਐਂਡ ਡਿਨਰ, ਔਰ ਸਾਰੀ ਜਗ੍ਹਾ ਦੇ ਉੱਪਰ ਹੈ। ਬ੍ਰੇਕਫਾਸਟ ਖਾ ਕੇ ਜਾਓਗੇ, ਲੰਚ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ, ਸ਼ਾਮ ਨੂੰ ਡਿਨਰ ਤੁਸੀਂ ਖਾਓਗੇ। ਕਿਉਂਕਿ ਫੈਮਿਲੀ 'ਚ ਜਾ ਰਹੀ ਹੈ, ਛੋਟੇ ਤੋਂ ਛੋਟੇ ਬੱਚਾ ਲੈ ਕੇ ਜਾ ਰਹੇ, ਬਜ਼ੁਰਗ ਤੋਂ ਬਜ਼ੁਰਗ ਲੈ ਕੇ ਜਾ ਰਹੇ ਨੇ, ਵੀਲ ਚੇਅਰ ਵਾਲੇ ਵੀ ਜਿਹੜੇ ਜਾਣਾ ਨਾ, ਉਹਦੇ 'ਚ ਸਿਰਫ ਪਲੀਜ਼ ਤੁਹਾਨੂੰ ਰਿਕੁਐਸਟ ਕਰਨੀ ਪਏਗੀ ਵੀਲ ਚੇਅਰ, ਬਿਕੋਜ਼ ਵੀ ਹੈਵ ਟੂ ਬੁੱਕ ਦ ਵੀਲ ਚੇਅਰ। ਅਤੇ ਉਹ ਵੀ ਤੁਸੀਂ ਹੈਡ ਆਫਿਸ 'ਤੇ ਤੁਸੀਂ ਲਿੰਕ ਕਰਕੇ ਪਤਾ ਕਰ ਸਕਦੇ ਹੋ। ਉਹ ਹਰ ਤਰੀਕੇ ਦਾ ਮੱਦੇ ਨਜ਼ਰ ਰੱਖ ਕੇ ਨਾ ਖਾਣ ਪੀਣ ਦਾ। ਫਿਰ ਇੱਦਾਂ ਨਹੀਂ ਹੋਏਗਾ ਕਿ ਚਲੋ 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 ਤੁਹਾਨੂੰ ਚੱਕੇ ਕੋਚਾ 'ਚ ਪਾ ਕੇ ਹੋਟਲ ਆਏ ਸੁਬਾਹ 6 ਵਜੇ ਟੂ ਨੋ। ਤੁਹਾਡਾ ਟਾਈਮ ਦਾ, ਖਾਣ ਦਾ, ਪੀਣ ਦਾ, ਰੈਸਟ ਦਾ ਪ੍ਰੋਪਰ ਖਿਆਲ ਰੱਖਿਆ ਜਾਏਗਾ। ਇਟਸ ਪ੍ਰੋਪਰ ਹੌਲੀਡੇ ਔਰ ਤੁਹਾਨੂੰ ਇੰਨੀਆਂ ਮੌਜਾਂ ਹੋਣਗੀਆਂ, ਤੁਸੀਂ ਘੜੀ ਬੰਦ ਕਰ ਦਿਓ, ਤੁਸੀਂ ਕਹਿੰਦੇ ਫਿਰ ਪਲੀਜ਼ ਮੈਨੂੰ ਇੰਨੇ ਵਜੇ ਜਗਾ ਦਿਓ, ਅਸੀਂ ਤੁਹਾਨੂੰ ਕਾਲ ਕਰਾਂਗੇ। ਦਿਸ ਇਜ਼ ਸਮਥਿੰਗ ਵੀ ਗੋਨਾ ਥਰੋ ਬਿਟ ਐਕਸਟਰਾ ਇਨ ਦੇਅਰ ਰਿਸਪੌਂਸਿਬਿਲਿਟੀ ਲੈਂਦੇ ਹਾਂ ਤਾਂ ਕਿ ਬੰਦਾ ਆਣ ਕੇ ਨਾ ਕਵੇ ਕਿ ਯਾਰ ਇੱਦਾਂ ਦਾ ਟ੍ਰਿਪ ਮੈਂ ਨਹੀਂ ਗਿਆ। ਪਹਿਲਾਂ ਤਾਂ ਤੁਸੀਂ ਹੋਟਲ ਦੇਖੋਗੇ ਨਾ, ਆਈ ਐਮ ਟੈਲਿੰਗ ਯੂ, ਅੱਧੇ ਇਟਸ ਅ ਸੈਲਫਿਸ਼ ਰੀਜ਼ਨ ਕਿ ਤੁਸੀਂ ਹੋਟਲ ਦੇਖ ਕੇ ਆਪਣਾ ਡਿਸਾਈਡ ਕਰੋਗੇ ਕਿ ਮੈਂ ਜਾਣਾ। ਸਾਡਾ ਮਕਸਦ ਗੁਰੂ ਘਰ ਦੇਖਣ ਦਾ ਹੋਣਾ ਚਾਹੀਦਾ। ਹੋਟਲ ਤੇ ਐਜ਼ ਅ ਕੰਪਲੀਮੈਂਟਰੀ ਆ ਰਹੇ ਨੇ ਵਿੱਚ ਤੁਹਾਨੂੰ, ਕਿਉਂਕਿ ਐਕਸਪੈਂਸਿਵ ਹੋਟਲ ਪਿਕ ਕੀਤੇ ਨੇ, ਆਪਣੀ ਟੇਸਟ ਦੇ ਮੁਤਾਬਿਕ ਕੀਤੇ ਨੇ। ਇੱਦਾਂ ਨਹੀਂ ਕੀਤਾ ਯਾਰ ਚਲੋ ਸਸਤਾ। ਵੱਡੀ ਗੱਲ ਬਹੁਤ ਇੰਪੋਰਟੈਂਟ, ਜਿਹੜੇ ਪ੍ਰਾਈਜ਼ ਹੁਣ ਤੁਹਾਨੂੰ ਅਪ੍ਰੈਲ ਦਿੱਤੀ ਹੈ, ਅਪ੍ਰੈਲ ਇਜ਼ ਅ ਪੀਕ ਟਾਈਮ ਟਰੈਵਲ ਕਰਨ ਦਾ। ਜਿਹੜਾ ਤੁਹਾਨੂੰ ਰੇਟ ਕੱਢ ਕੇ ਦਿੱਤਾ ਨਾ, ਤੁਹਾਡਾ ਟਰੈਵਲਿੰਗ ਦਾ ਕੋਸਟ ਕੱਢਿਆ ਜੋ ਤੁਹਾਨੂੰ ਹੈਡ ਆਫਿਸ ਸਾਡੀ ਦੇਗੀ ਨਾ, ਇਹ ਉਹਦਾ ਆਫ ਪੀਕ ਦਾ ਪ੍ਰਾਈਸ ਹੈਗੇ ਆ। ਅਸੀਂ ਪੀਕ ਪੀਰੀਅਡ ਤੁਹਾਨੂੰ ਆਫਰ ਕੀਤਾ ਉਹ, ਹਾਲਾਂਕਿ ਐਕਸਟਰਾ ਥਰੋ ਇਨ ਕਰਕੇ ਨਾ ਪੀਕ ਪੀਰੀਅਡ 'ਚ ਅਸੀਂ ਪ੍ਰਾਈਸ ਨਹੀਂ ਵਧਾਈ। ਇਟਸ ਚੀਪਰ ਦੈਨ ਦ ਆਫ ਪੀਕ ਪੀਰੀਅਡ ਨਾਲੋਂ। That's amazing, and I think that's also a bonus for any family that's looking to go, or Exactly. couple or friends. It's a great opportunity again. I asked you about food. Now you mentioned earlier, I'm a lady. We love shopping. Are we going to get some opportunity to do some shopping there? And are there time limits? ਜਦੋਂ ਵੀਕ ਆਣਗੇ ਨਾ ਅੱਗੇ I'm sure ਤੁਸੀਂ ਮੇਰੀ ਫਿਰ ਮਦਦ ਕਰਨ ਆਓਗੇ, because bit early at the moment. All I'm trying to ਤੁਹਾਨੂੰ encourage ਕਰਦਾ, ਤੁਹਾਨੂੰ ਦੱਸਦਾ ਕੀ ਹੋ ਰਿਹਾ, ਸਾਰਾ ਦੱਸਾਂਗੇ ਕਿੰਨੀਆਂ ਰਾਤਾਂ ਕਿੱਥੇ ਰਹਿਣੇ ਆ। ਇਸ ਟਾਈਮ ਦੇ ਪੰਜਾਬ ਅਸੀਂ ਪੰਜਾ ਸਾਹਿਬ ਰਹਾਂਗੇ, ਕਿਉਂਕਿ ਜਿਹੜੀ ਵਿਸਾਖੀ ਹੁੰਦੀ ਹੈ ਪੰਜਾ ਸਾਹਿਬ 'ਚ ਮਨਾਈ ਜਾਂਦੀ ਹੈ। ਜਿਹੜਾ ਆਪਣਾ ਗਰੁੱਪ ਹੁੰਦਾ ਉਹ ਨਨਕਾਣਾ ਸਾਹਿਬ ਦੇ ਵਿੱਚ, ਸੋ ਉੱਥੇ ਵੀ ਟਾਈਮ ਸਪੈਂਡ ਕਰਾਂਗੇ। ਪਰ ਜਿੱਥੇ ਜ਼ਿਆਦਾ ਹੁਣ ਕੁਝ ਹੋ ਰਿਹਾ ਉੱਥੇ ਜ਼ਿਆਦਾ ਟਾਈਮ ਸਪੈਂਡ ਕੀਤਾ ਜਾਏਗਾ, ਅਤੇ ਉਹਦੇ ਮੁਤਾਬਿਕ ਹੌਲੀ ਦਿਨਾਂ ਅੰਦਰ ਦੀ ਤੁਹਾਡੇ ਨਾਲ ਸਾਰੀ ਗੱਲਬਾਤ ਕਰਾਂਗੇ। ਮੈਂ ਤੁਹਾਨੂੰ ਦੱਸਿਆ ਕਿ ਇਟਸ ਵਨ ਪ੍ਰਾਈਜ਼ ਆਲ ਇਨਕਲੂਸਿਵ, ਪਰ ਮੈਂ ਬੜਾ ਰਿਪੀਟ ਕਰਾਂਗਾ ਬਾਰ-ਬਾਰ, ਤੁਹਾਡੇ ਟਿਪ ਵਗੈਰਾ ਅਤੇ ਸ਼ਾਪਿੰਗ ਇਹਦੇ 'ਚ ਇਨਕਲੂਡ ਨਹੀਂ ਹੈਗੀ। ਆਪਣੇ ਫਾਦਰ ਨੂੰ, ਆਪਣੇ ਹਸਬੈਂਡ ਨੂੰ, ਆਪਣੇ ਭਰਾ ਨੂੰ, ਜਿਹਨੂੰ ਵੀ ਕਹਿ ਦਿਓ ਕਿ ਮੈਂ ਆਪਣਾ ਬਜਟ ਲੈ ਚੱਲੇ, ਕਿਉਂਕਿ ਉੱਥੇ ਸ਼ਾਪਿੰਗ ਵੀ ਬਹੁਤ ਸਸਤੀ ਹੈਗੀ। ਜੇ ਪਾਕਿਸਤਾਨ ਮੰਗੋ ਨਾ, ਤੁਹਾਨੂੰ ਪਤਾ ਇੱਥੇ ਕਿੰਨੇ ਹਜ਼ਾਰ ਪਾਉਂਡ ਦੇ ਜਿਹੜੇ ਸੂਟ ਨੇ ਮਿਲਦਾ, ਉੱਥੇ ਤਾਂ ਅੱਧੀ ਪ੍ਰਾਈਸ ਤੋਂ ਵੀ ਘੱਟ ਮਿਲ ਜਾਂਦੇ ਨੇ। Anji. And don't forget to tell your panjis and your aunties also to bring their purses. Exactly. But I think aside from all of that, what I would love to know is about the actual experience. Have you been there yourself, or I'll be honest with you,
ਬਹੁਤ ਅੱਛਾ ਤੁਸੀਂ ਸਵਾਲ ਪੁੱਛਿਆ। ਜੇ ਪਤਾ ਕੀ ਹੁੰਦਾ ਇਹ ਤੁਹਾਡੇ ਲਈ ਸਾਰਿਆਂ ਲਈ ਹੈਗਾ, ਤੁਸੀਂ ਗੱਲਾਂ ਸੁਣਦੇ ਨਾ ਇੱਕ ਦਫਾ ਸੱਚੇ ਦਿਲ ਦਿਮਾਗ 'ਚ ਗੱਲ ਆਵੋ ਮੈਂ ਨਾ ਜਾਣਾ ਹੈ, ਰੱਬ ਨੂੰ ਕਿਹਾ ਰੱਬ ਜੀ ਮੈਂ ਜਾਣਾ ਚਾਹੁੰਦਾ, ਉਹ ਰਸਤਾ ਬਣਾਉਣਗੇ ਤੁਹਾਡੇ ਲਈ। ਨਾਓ ਲਾਈਕ ਯੂਰਸੈਲਫ ਆਈ ਐਮ ਐਕਸਪਲੋਰਿੰਗ ਲਾਈਕ ਅ ਲਿਟਲ ਚਾਈਲਡ। ਮੇਰਾ ਦਿਮਾਗ ਅੱਧਾ ਖੁੱਲ੍ਹ ਗਿਆ ਕਿ ਮੈਂ ਰੀਅਲੀ ਵਾਂਟ ਟੂ ਨੋ, ਮੈਂ ਇੰਨਾ ਕੁਛ ਜਾਣਨਾ ਚਾਹੁੰਦਾ ਤਾਂ ਕਿ ਮੈਂ ਲੋਕਾਂ ਨੂੰ ਦੱਸ ਸਕਾਂ ਕਿ ਇੱਥੇ ਕੀ ਹੋ ਰਿਹਾ ਆਈ ਵਾਂਟ ਟੂ ਬੀ ਸਟੈਪ ਅਹੈਡ। ਹਾਂਜੀ, ਸਮਝ ਗਏ ਨਾ ਮੇਰੀ ਗੱਲ? ਜਿੱਦਾਂ ਤੁਸੀਂ ਕਰ ਰਹੇ ਸੀ ਦੋਨਾਂ ਨੇ ਰਲ ਮਿਲ ਕੇ ਕਰਕੇ ਸਾਰਾ ਰਿਸਰਚ ਕਰਕੇ ਉੱਥੇ ਪੰਜਾ ਸਾਹਿਬ ਜਾਣਾ, ਧੁਰ ਗੁਰੂ ਘਰ 'ਤੇ ਜਾਣਾ, ਨਨਕਾਣਾ ਸਾਹਿਬ ਜਾਣਾ, ਫਿਰ ਕੋਰੀਡੋਰ ਜਿਹੜਾ ਉਹ ਬਾਅਦ ਵਿੱਚ ਮੈਂ ਗੱਲ ਅੱਗੇ ਤੋਂ ਅੱਗੇ ਲੈ ਕੇ ਜਾ ਰਿਹਾ, ਮੈਨੂੰ ਯਾਦ ਆ ਗਿਆ ਨਨਕਾਣਾ ਸਾਹਿਬ ਤੋਂ ਜਦੋਂ ਕੋਰੀਡੋਰ ਚੱਲ ਜੂਗੇ ਵਾਹਗਾ ਬਾਰਡਰ 'ਤੇ ਅਸੀਂ ਜਾਵਾਂਗੇ, ਇਹ ਜਿਹੜੀ ਤੁਹਾਨੂੰ ਪ੍ਰਾਈਜ਼ ਦੇਗੀ ਸਾਡੀ ਹੈੱਡ ਆਫਿਸ, ਦਿਸ ਇਜ਼ ਫਰੋਮ UK ਦੇ ਟਰੈਵਲਰ ਹੈਗੇ ਨੇ, ਤੁਸੀਂ ਕਿਤੇ ਹੋਰ ਟਾਊਨਾਂ ਦੇ ਵਿੱਚੋਂ ਜਾਣਾ, ਯੂਰਪ ਤੋਂ ਜਾਣਾ, ਕਿਤੇ ਵੀ ਜਾਣਾ, ਅਫਰੀਕਾ ਤੋਂ ਜਾਣਾ ਜਾਂ ਇੰਡੀਆ ਤੋਂ ਜਾਣਾ, we will pick you up from the Wagah border। ਉਹ ਤੋਂ ਬਾਅਦ ਫਿਰ ਸਾਡੀ ਰਿਸਪੌਂਸਿਬਿਲਿਟੀ ਤੁਹਾਨੂੰ ਸਾਰਾ ਫਰਾ ਕੇ ਵਾਪਸ ਵਾਗਾ ਬਾਰਡਰ ਡ੍ਰੌਪ ਕਰਾਂਗੇ, ਦੈਨ ਯੂ ਕੈਨ ਗੋ ਬੈਕ ਟੂ ਯੋਰ ਇੰਡੀਆ, ਆਪਣੇ ਹੋਮ ਕੰਟਰੀ ਜਾ ਸਕਦੇ ਹੋ। ਸੋ ਹਰ ਐਂਗਲ ਤੋਂ ਨਾ ਅਸੀਂ ਜੇ ਵੈਸੇ ਨਾ ਮੈਂ ਤੁਹਾਨੂੰ ਦੱਸਿਆ ਕਾਫੀ ਸਾਲ ਲੱਗੇ ਨੇ, ਅਸੀਂ ਪਿੱਛੇ ਨਵੰਬਰ 'ਚ ਟ੍ਰਿਪ ਕੀਤਾ ਸੀਗਾ ਛੋਟਾ ਜਿਹਾ, ਬਿਕਾਜ਼ ਵੀ ਵਾਂਟ ਟੂ ਡੂ ਐਜ਼ ਅ ਟਰਾਇਲ। ਹੁਣ ਜਦੋਂ ਇਹ ਰੌਕਟ ਸਪੇਸ 'ਤੇ ਭੇਜਦੇ ਨੇ ਕਈ ਸਾਲ ਲੱਗਦੇ ਨੇ, ਉਹ ਜਦੋਂ ਉਹਨੂੰ ਫਲਾਈ ਕਰਦੇ ਦੇ ਡੋਂਟ ਗੋ ਫੁੱਲੀ ਕਿ ਇਹਨੂੰ ਛੋਟੇ ਜਿਹੇ ਖਰਚੇ 'ਤੇ ਕਰਦੇ ਨੇ ਕਿ ਦੇਖੀਏ ਕਿ ਕੀ ਹੋ ਰਿਹਾ ਐਕਸਪੈਰੀਮੈਂਟ। ਵੰਡਰਫੁਲ ਟ੍ਰਿਪ, ਬੜੇ ਲੋਕ ਖੁਸ਼ ਹੋ ਕੇ ਆਏ ਨੇ। ਨਾਓ ਸਾਡੇ ਵਿੱਚ ਕੌਨਫੀਡੈਂਸ ਹੈਗਾ, ਜੋ ਅਸੀਂ ਉਹ ਲਰਨ ਕੀਤਾ ਟਰੈਵਲ ਟੂਰਿਜ਼ਮ ਦਾ, ਜੋ ਐਕਸਪੀਰੀਅੰਸ ਪਿਕ ਕੀਤਾ ਰਲ ਮਿਲ ਕੇ ਮੈਨੇਜਮੈਂਟ ਟੀਮ ਨੇ, ਉਹ ਅਸੀਂ ਹੁਣ ਫੁੱਲ ਫੋਰਸ ਕਰ ਸਕਦੇ ਹਾਂ ਹਰ ਤਰੀਕੇ ਨਾਲ। ਯੂ ਨੇਮ ਇਟ। ਜੇ ਬਹੁਤ ਇੰਪੋਰਟੈਂਟ ਹੁੰਦਾ ਤੁਹਾਨੂੰ ਕਲਾਈਮੇਟ ਦਾ, ਪੋਲੀਟਿਕਸ ਦਾ, ਹੈਲਥ ਐਂਡ ਸੇਫਟੀ ਦਾ ਖਿਆਲ ਰੱਖਣਾ ਪੈਂਦਾ ਉਸ ਕੰਟਰੀ ਦੇ ਵਿੱਚ। ਉਹ ਸਾਡੀ ਰਿਸਪੌਂਸਿਬਿਲਿਟੀ ਹੈ ਤੁਹਾਨੂੰ ਮੇਕ ਸ਼ੋਰ ਤੁਹਾਨੂੰ ਕਿੱਥੋਂ ਪਿਕ ਕਰਦੇ ਆ, ਕਿੱਥੇ ਛੱਡਦੇ ਆ, ਹੈਡ ਕਾਊਂਟ ਹੋਏਗਾ, ਜਿਹੜੇ ਟੂਰ ਗਾਈਡ ਹੋਣਗੇ ਉਹਨਾਂ ਨੂੰ ਬੰਦੇ 15-20 ਦਿੱਤੇ ਜਾਣਗੇ, ਤੂੰ ਇਹਨਾਂ ਨੂੰ ਕਰ, ਤੂੰ ਇਹਨਾਂ ਨੂੰ ਕਰ, ਤੂੰ ਇਹਨਾਂ ਨੂੰ ਕਰ। ਸੋ ਉਹ ਇੱਕ ਤਰ੍ਹਾਂ ਦਾ ਫੈਮਿਲੀ ਰਿਲੇਸ਼ਨ ਹੋ ਜਾਂਦੀ ਹੈ। ਹਾਂਜੀ। ਤੇ ਆਈਟੀਨਰੀ ਹੋਏਗਾ ਬਿਫੋਰ ਟੇਕਿੰਗ ਦ ਟ੍ਰਿਪ, ਆਈਟੀਨਰੀ ਔਰ ਸਾਰੀ ਹੈਗੀ ਹੈ, ਸਾਰਾ ਕੁਝ ਹੈਗਾ। And again, how do you find out? You have to call in to the number and... At the moment, you got to call the number. Yes. They'll give you the full, जो भी information तुसी पूछनी है 0121 551 1001 ਤੇ ਕਾਲ ਕਰੋ, ਕਿਉਂਕਿ ਉਹਨਾਂ ਪਾਸ ਸਾਰਾ ਕੁਝ ਰੈਡੀ ਹੈਗਾ। ਕਿਉਂਕਿ ਮੈਂ ਹਾਲੇ ਬੜੇ ਸ਼ੋਅ ਕਰਨੇ ਨੇ, ਜੇ ਮੈਂ ਅੱਜ ਹੀ ਸਾਰਾ ਕੁਝ ਦੱਸ ਦਿੱਤਾ ਤੇ ਕੱਲ੍ਹ ਨੂੰ ਪਰਸੋਂ ਮੈਂ ਕੀ ਕਰਾਂਗਾ ਫਿਰ, ਸਮਝ ਗਏ ਨਾ ਮੇਰੀ ਗੱਲ? ਸੋ ਕਿਉਂਕਿ ਜੇ ਤੁਸੀਂ ਮੈਨੂੰ ਵੀ ਕਾਲ ਕਰੋਗੇ ਨਾ, ਮੈਂ ਤੁਹਾਨੂੰ ਸਮਝਾਉਣ ਲੱਗਿਆ ਫਿਰ ਮੇਰੇ ਕੋਲ ਸ਼ੋਅ ਬਾਰੇ ਗੱਲ ਹੀ ਨਹੀਂ ਕੀਤੀ ਜਾਣੀ। ਜਦ ਅੰਗੁਰੀ ਇੱਕ ਬੰਦੇ ਨੂੰ ਸਮਝਾਤਾ, ਦੋਨੋਂ ਸਮਝਾਤਾ ਤੇ ਟਾਈਮ ਨਿਕਲ ਗਿਆ। ਸੋ ਅਸੀਂ ਸਿਸਟਮ ਐਕਸਪੀਰੀਅੰਸ ਨਾਲ ਰੱਖਿਆ ਕਿ ਮੈਂ ਲੋਕਾਂ ਨੂੰ ਦੱਸਾਂ ਕੀ ਹੋ ਰਿਹਾ, ਕਦੋਂ ਜਾ ਰਿਹਾ, ਪ੍ਰਾਈਸ ਕੀ ਕੁਛ ਇਨਕਲੂਡ ਹੈਗਾ ਕੀ ਨਹੀਂ ਹੈਗਾ। ਇੱਕ ਗੱਲ ਹੈਗੀ ਹੈ, ਪਲੀਜ਼ ਜਿਹੜੇ ਤੁਹਾਡੀ ਮੈਨੂੰ ਨਾਲ ਦੀ ਨਾਲ ਗੱਲਾਂ ਯਾਦ ਹੁੰਦੀਆਂ, ਜੇ ਮੇਰੇ ਦਿਮਾਗ 'ਚ ਬੜੀ ਗੱਲਾਂ ਪਾ ਰਹੀ ਹੈ, ਦਵਾਈਆਂ ਨਾ ਭੁੱਲਿਓ ਆਪਣੀਆਂ। ਬਾਕੀ ਜੇ ਹੋ ਸਕਦਾ ਨਾ ਹਮੇਸ਼ਾ ਜਿੱਥੇ ਵੀ ਤੁਸੀਂ ਟਰੈਵਲ ਕਰਦੇ ਮੈਡੀਕਲ ਇੰਸ਼ੋਰੈਂਸ ਲੈ ਕੇ ਜਾਓ, ਬਿਕੋਜ਼ ਦੈਟ ਡਜ਼ਨਟ ਕਵਰ ਯੂ। ਤੁਸੀਂ ਕਿਤੇ ਵੀ ਜਾਂਦੇ ਹੋ ਤੁਹਾਡੀ 에ਅਰਲਾਈਨ ਤੁਹਾਨੂੰ ਕਵਰ ਨਹੀਂ ਕਰਦੀ, ਤੁਹਾਨੂੰ ਮੈਡੀਕਲ ਇੰਸ਼ੋਰੈਂਸ ਆਪਣੀ ਲੈਣੀ ਪੈਂਦੀ ਹੈ। ਅਗਰ ਤੁਸੀਂ ਵਲਨਰੇਬਲ ਹੈਗੇ ਹੋ, ਤੁਹਾਡੇ ਪਾਸ ਔਨ ਗੋਇੰਗ ਕੋਈ ਹੈਲਥ ਪ੍ਰੋਬਲਮ ਹੈਗੀ ਨਾ, ਇਨਫ ਦਵਾਈਆਂ ਹੋਣ, ਮੋਰ ਦੈਨ ਇਨਫ। ਆਪਣਾ ਬੰਦਾ ਉਹ ਤਾਂ ਬੰਦਾ ਖਾਣਾ ਭੁੱਲ ਜਾਏਗਾ ਲੇਕਿਨ ਉਹ ਨਹੀਂ ਕਦੇ ਭੁੱਲਦਾ ਕਦੇ ਵੀ, ਬਹੁਤ ਇੰਪੋਰਟੈਂਟ ਹੈ। ਬਿਕੋਜ਼ ਕਈ ਲੋਕਾਂ ਦੀ ਆਦਤ ਹੁੰਦੀ ਹੈ, ਚੱਲ ਮੈਂ ਅੱਜ ਇੱਕ ਨਹੀਂ ਖਾਧੀ ਗੋਲੀ, ਕੱਲ੍ਹ ਮੈਂ 2 ਖਾ ਲਵਾਂਗਾ। ਨੋ, ਪ੍ਰੋਪਰ ਜੋ ਤੁਹਾਨੂੰ ਪ੍ਰਸਕ੍ਰਾਈਬ ਕੀਤਾ ਗਿਆ ਉਹਦੇ ਮੁਤਾਬਿਕ ਖਾਣੀ ਹੈ। ਕਿਸੇ ਤਰ੍ਹਾਂ ਦੀ ਅਸਿਸਟੈਂਟ ਹੈਗੀ ਆ ਤੁਹਾਨੂੰ ਚਾਹੀਦੀ, ਤੁਹਾਡੀ ਮਦਦ ਕਰਾਂਗੇ, ਪਰ ਤੁਹਾਨੂੰ ਸਮਾਨ ਆਪਣਾ ਨਾਲ ਲੈ ਕੇ ਜਾਣਾ ਪਏਗਾ। ਹੋ ਜਾਏ। ਹਾਂਜੀ। I think it sounds so amazing. Sara kuch visa to all of entire trip is planned for you. Transport, security, community in terms of multilingual, speakers. So I think as a family, this is going to be amazing. As groups of friends and also traveling from different regions of the world to be picked up in Pakistan is going to be amazing. ਕਿੱਥੋਂ ਆਣਗੇ ਸਾਰੀ ਦੁਨੀਆ 'ਚ ਨਹੀਂ ਹੁੰਦੀ ਹੈ। ਹੌਲੀ ਹੌਲੀ ਤੁਹਾਨੂੰ ਦੱਸਾਂਗੇ, ਅਕਾਲ ਚੈਨਲ ਬੜੇ ਵੱਡੇ ਕੁਝ ਕਰੇਗੀ ਅਗਲੇ ਸਾਲ, ਪੱਕਾ ਰੱਬ ਮਿਹਰ ਕਰੇਗਾ। ਬਹੁਤ ਮੈਂ ਬਾਰ-ਬਾਰ ਕਹਾਂਗਾ, ਸਾਡੀ ਟੀਮ ਜਿਹੜੀ ਬਰਮਿੰਘਮ ਮੈਨੇਜਮੈਂਟ ਟੀਮ ਹੈਗੀ ਨਾ, ਐਬਸੋਲੂਟਲੀ ਰਿਸਰਚ ਕਰਕੇ ਦੇ ਆਰ ਫੁੱਲੀ ਇਕਵਿਪਡ ਵਿਦ ਟਰੈਵਲ ਟੂਰਿਜ਼ਮ ਲਾਅ ਦੇ ਨਾਲ। ਮੈਨੂੰ ਤਾਂ ਕਾਫੀ ਸਾਲਾਂ ਦਾ ਹੈਗਾ ਤਜਰਬਾ। ਅਸੀਂ ਇਕੱਠੇ ਮਿਲ ਕੇ ਨਾ ਤਾਂ ਤੁਸੀਂ ਇਮੈਜਿਨ ਕਰ ਸਕਦੇ ਹੋ ਕਿ ਅਸੀਂ ਕੀ ਪ੍ਰੋਡਿਊਸ ਕਰ ਸਕਦੇ ਹਾਂ। ਆਪਣੀ ਕੰਫਰਟ ਦੇਖ ਕੇ ਉਹੀ ਕੰਫਰਟ ਤੁਹਾਨੂੰ ਆਫਰ ਕਰਨੀ ਹੈ। ਦਿਸ ਇਜ਼ ਮੋਰ ਇੰਪੋਰਟੈਂਟ। ਇੱਦਾਂ ਨਹੀਂ ਹੋਏਗਾ ਕਿ ਮੈਂ ਉੱਥੇ ਚਲੇ ਗਿਆ ਅਤੇ ਤੁਸੀਂ ਉੱਥੇ ਚਲੇ ਗਏ, ਜਿੱਥੇ ਮੈਂ ਬੈਠਾ ਤੇ ਤੁਸੀਂ ਬੈਠੋਗੇ ਇਕੱਠੇ। ਮੇਰੀ ਸ਼ਰਧਾ, ਮੈਂ ਪ੍ਰੇ ਕੀਤੇ ਰੱਬ ਪਾਸ ਮੈਂ ਜਾਣਾ ਚਾਹੁੰਦਾ, 99.9 ਮੈਂ ਤੁਹਾਡੇ ਨਾਲ ਹੋਵਾਂਗਾ।
ਹੁਣ ਜੇ ਨੇ ਵੀ ਮਾਈਂਡ ਬਣਾਇਆ ਕਾਲ ਕਰੇਗੇ ਦੇਖੋ ਬੈਕਅਪ ਹੁੰਦੀ ਹੈ ਕਿ ਹੋਰ ਆਪਣੇ ਯਾਰ ਦੋਸਤ ਲੈ ਕੇ ਆ ਰਹੀ ਫੈਮਿਲੀ ਲੈ ਕੇ ਆ ਰਹੀ ਹੈ I already have some ideas कि मैं I'll bring some family and friends from across the world, and I didn't know that, so that's really important information कि Exactly. you can meet up, and we haven't seen some of our family for a few years, so ਜੇ ਪਤਾ ਕੀ ਹੁੰਦਾ what an opportunity. ਤੁਸੀਂ ਇੱਕ ਗੱਲ ਤੁਹਾਡੇ ਫੈਮਿਲੀ ਫਰੈਂਡ ਹੋਵੇ ਨਾ ਹੋਵੇ ਨਾ ਜਦੋਂ ਤੁਸੀਂ ਉੱਥੇ ਇਕੱਠੇ ਹੋਗੇ ਨਾ ਤੁਸੀਂ ਫੈਮਿਲੀ ਫਰੈਂਡ ਬਣ ਜਾਂਦੇ ਸਮਟਾਈਮਸ ਯੂ ਗੈਟ ਔਨ ਵੈਰੀ ਵੈਲ ਵਿਦ ਸਮਬਡੀ ਇਨ ਦ ਗਰੁੱਪ ਹਾਂਜੀ yeah ਤੁਸੀਂ ਕਲਿੱਕ ਔਨ ਹੋ ਜਾਂਦੇ ਹੋ ਹਾਂਜੀ ਐਂਡ ਦੈਨ ਯੂ ਸਟਾਰਟ ਚੇਂਜਿੰਗ ਦ ਨੰਬਰ ਦੈਨ ਯੂ ਫਰੈਂਡ ਟੁਗੇਦਰ ਬੇਸ਼ੱਕ ਉਹ ਕਿਸੇ ਹੋਰ ਟਾਊਨ 'ਚ ਰਹਿੰਦਾ ਹੋਵੇ ਇਨਸਾਨ ਤੁਸੀਂ ਕਿਤੇ ਹੋ ਰਹੇ ਨੇ ਨਾ ਹਾਂਜੀ ਬਟ ਤੁਸੀਂ ਇੱਕ ਦੂਜੇ ਨਾਲ ਉੱਥੇ ਦਾ ਐਕਸਪੀਰੀਅੰਸ ਕਰਕੇ ਯਾਰ ਮੈਂ ਇੱਕ ਚੀਜ਼ ਬੜੀ ਹਮੇਸ਼ਾ ਕਹਿੰਦਾ ਜਦੋਂ ਵੀ ਤੁਸੀਂ ਗੱਲ ਕਰਦੇ ਮੇਰੇ ਦਿਮਾਗ ਹੋਰ ਪਾਸੇ ਚਲੇ ਜਾਂਦਾ ਜਿਹੜੇ ਵੀ ਮੁਸਲਿਮ ਕਮਿਊਨਿਟੀ ਹੈਗੇ ਨਾ ਰਿਲੀਜੀਅਸਲੀ ਇਹ ਬੰਦੇ ਇੱਕ ਜ਼ਿੰਦਗੀ 'ਚ ਇਹਨਾਂ ਨੇ ਜਾ ਕੇ ਹੱਜ ਤੇ ਜਾਣਾ ਹਾਂਜੀ ਉਹ ਆਪਣੀ ਜੋ ਗਲਤੀਆਂ ਨੂੰ ਹੁੰਦੇ ਨਾ ਕਿ ਮਾਫੀ ਮੰਗਣ ਜਾਂਦੇ ਨੇ ਜਦ ਤੱਕ ਉਹ ਜਾਂਦੇ ਉਹ ਕਹਿੰਦੀ ਉਹਦੀ ਜਾਨ ਨਹੀਂ ਨਿਕਲਦੀ ਉਹਨੇ ਦੇਰ ਤੱਕ ਇੱਕ ਦਫਾ ਉੱਥੇ ਹੱਜ ਤੇ ਨਾ ਜਾ ਕੇ ਆ ਵਾਈ ਡੋਂਟ ਵੀ ਡੂ ਦ ਸੇਮ I What is the difference between they going there ਹਾਂਜੀ ਤੇ ਅਸੀਂ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਜਾ ਕੇ ਕੰਮ ਕਰਕੇ ਆਈਏ ਹਾਂਜੀ for me I saw it the word pilgrimage ਜਿੱਦਾਂ ਹੁਣ the first time that we're hearing about this, I'm hearing about this, is a really exciting opportunity. I've always said कि मैं इंडिया जाके Golden Temple ਨੂੰ देखना है, I want to go and experience. I've never been there, but this now opens up more of our heritage, real heritage. Absolutely, and it background. has. And I think that why miss out on the opportunity if you're going to see one of the possibility of seeing both, or take the first trip and then go back for the second. ਪਤਾ ਵੱਡੀ ਗੱਲ ਕੀ ਮੈਂ ਹੁਣ ਸੋਚਦਾ ਜਦੋਂ ਮੈਂ ਦੁਬਈ ਦਾ ਟ੍ਰਿਪ ਕਰਦਾ ਸੀ ਨਾ ਉਹ 9-10 ਸਾਲ ਉਦੋਂ ਸਾਡੇ ਪਾਸ ਮੇਬੀ ਮੀਡੀਆ ਸੀਗੇ ਪਰ ਇੰਨੇ ਵੱਡੇ ਨਹੀਂ ਸੀ ਹੋਏ ਇੰਨੇ ਪਪੂਲਰ ਨਹੀਂ ਸੀ ਉਹਨਾਂ ਨੇ ਕੁਝ ਨਹੀਂ ਸੀ ਕਰਦੇ ਆਪਣੇ ਪ੍ਰੋਗਰਾਮ ਵਗੈਰਾ ਕਰਦੇ ਸੀਗੇ ਮੈਂ ਉਸ ਮੇਰੀ ਯਾਦ ਦੇ ਵਿੱਚ ਮੈਂ ਕਦੇ ਨਹੀਂ ਦੇਖਿਆ ਕਿ ਕੋਈ ਯਾਤਰਾ ਲੈ ਕੇ ਜਾਂਦਾ ਪਾਕਿਸਤਾਨ ਦੇ ਮੈਨੂੰ ਨਹੀਂ ਪਤਾ ਸੀਗਾ ਬਿਕੋਜ਼ ਲੋਕੀ ਸਪੇਨ ਚਲੇ ਗਏ फ्रांस चले गए कितने यूरोपियन कंट्री चले गए बेल्जियम स्विट्जरलैंड वगैरह क्योंकि लोगों को दिखाया जाता कि तुसी स्पेन जाओ तुसी उत्थे जाओ जिन्हें भी दोस्त मेरे दोस्त मेरे प्रोग्राम देखते हैं जो भी बैठते हैं यार पाल चलो आप प्रोग्राम बनाइए आप सैफर चलिए चल आप उत्थे चलिए यार किसी दिमाग च नहीं आता कि असं पाकिस्तान यात्रा करके आइए वाई नॉट मैंने समझ नहीं आ रही I think one is now the opportunity is there now. And I think the more that we can say and speak about this opportunity, we're opening up a region that is a very exciting region to experience. India and Pakistan have beautiful natural resources. That's where our heritage is from. Wherever I'm born in Kenya, so for me it's interesting to go back to the dots of our heritage. So I think for families who have perhaps not experienced India or Pakistan or don't have anything other than the British kind of heritage here, it's a very exciting time and opportunity to go and experience that, to go and be with your own, and to also, I'm really excited about the area. I'm excited about the cuisine. I'm excited about all of that. Absolutely. I'm a person who is like a sponge. ਤੁਸੀਂ ਜੇ ਸੋਚੋ ਕਿ ਮੈਂ ਇੱਕ ਫਰੈਂਡ ਨੂੰ ਲੈ ਜਾਵਾਂ you can't do what you're going to do with us. ਕਿਉਂਕਿ ਗਰੁੱਪ ਚ ਹਰ ਤਰ੍ਹਾਂ ਦਾ ਇੰਤਜ਼ਾਮ ਰੱਖਿਆ ਹੋਇਆ ਦੋ ਹਸਬੈਂਡ ਵਾਈਫ ਚਲੇ ਜੇ ਬੱਚੇ ਲੈ ਕੇ ਯਾਰ you can't go freely ਕਿਉਂਕਿ ਕਿਤੇ ਵੀ ਤੁਸੀਂ ਜਾਂਦੇ ਹੋ ਤੁਹਾਨੂੰ ਮੁਲਕ ਦਾ ਪਤਾ ਨਹੀਂ ਨਾ ਕਿ ਕਿੰਨਾ ਸੇਫ ਹੈਗਾ ਕਿੰਨਾ ਨਹੀਂ ਹੈਗਾ ਕੀ ਹਿਸਾਬ ਹੈਗਾ ਤੁਸੀਂ ਗਰੁੱਪ ਚ ਹੈਗੇ ਉਹ ਸਾਰਾ ਅਰੇਂਜ ਕੀਤਾ ਗਿਆ ਇਹ ਜਿਹੜਾ ਸਾਡੇ ਪਾਕਿਸਤਾਨ ਦੇ ਵਿੱਚ ਗਰੁੱਪ ਹੈਗਾ ਨਾ ਜਿਹਦਾ ਕਹਿੰਦਾ ਦੇ ਲਾਈਕ ਅ ਰੋਇਲ ਫੈਮਿਲੀ ਓਨੈਸਟਲੀ ਨਵਾਬ ਲੋਕ ਨੇ ਉਹਨਾਂ ਦੀ ਪ੍ਰਾਈਮ ਮਿਨਿਸਟਰ ਤੱਕ ਉਹਨਾਂ ਦੀ ਪਹੁੰਚ ਹੈਗੀ ਹੈ ਨਾਲ ਪਾਸ ਲੈਟਰਾਂ ਐਕਸਚੇਂਜ ਹੋਏ ਨੇ ਸੇਫਟੀ ਹਰ ਚੀਜ਼ ਪਿੱਛੇ ਇਹਨਾਂ ਨੇ ਨਾ ਉੱਥੇ ਇੰਤਜ਼ਾਮ ਕੀਤਾ ਹੈਗਾ ਜਦੋਂ ਤੁਸੀਂ ਜਾਓਗੇ ਤੁਹਾਨੂੰ ਪਤਾ ਲੱਗੇਗਾ ਜੋ ਪਾਲ ਕਹਿੰਦਾ ਸੀ ਨਾ ਉਦੋਂ ਜ਼ਿਆਦਾ ਡਿਲੀਵਰ ਹੋਏਗਾ ਲੇਕਿਨ ਘੱਟ ਨਹੀਂ ਹੋਏਗਾ ਇਹ ਵਾਅਦਾ ਹੈ ਜਿੱਥੇ ਵੀ ਹੋ ਸਕਿਆ ਅਸੀਂ ਹੋਰ ਕਰਾਂਗੇ ਪਲੀਜ਼ ਜੋ ਵੀ ਤੁਸੀਂ ਗੱਲ ਚੈੱਕ ਕਰਨੀ ਆ ਥੱਲੇ ਸਕਰੀਨ 'ਤੇ ਨੰਬਰ ਆ ਰਿਹਾ 0121 5511001 ਥੋੜ੍ਹਾ ਜਿਹਾ ਐਟੀਟਿਊਡ ਚੇਂਜ ਕਰੀਏ ਅਸੀਂ ਬੜੇ ਕਰਜ਼ਦਾਰ ਹਾਂ ਗੁਰੂਆਂ ਦੇ ਸਾਰੀ ਉਮਰ ਤੁਹਾਨੂੰ ਲੱਗ ਜਾਏਗੀ ਤੁਸੀਂ ਉਹਨਾਂ ਦਾ ਸ਼ੁਕਰਾਨਾ ਨਹੀਂ ਕਰ ਸਕਦੇ ਐਟਲੀਸਟ ਇੱਕ ਦਫਾ ਆਪਣੇ ਸਿਰ ਤੋਂ ਪਾਰ ਲਾਓ ਕਿ ਮੈਂ ਪਾਕਿਸਤਾਨ ਜਾ ਕੇ ਮੈਂ ਆਪਣੇ ਗੁਨਾਹ ਜੇ ਮੈਂ ਨਹੀਂ ਕੁਛ ਕਰ ਸਕਿਆ ਮੈਂ ਕਰ ਯਾਰ ਤੁਸੀਂ ਸਿੰਘ ਇਜ਼ ਕਿੰਗ ਕਹਿੰਦੇ ਹੋ ਕਿੱਥੋਂ ਬਣ ਗਏ ਹੋ ਹੈ ਅੱਜ ਅਕਾਲ ਚੈਨਲ ਨੂੰ ਬਖਸ਼ਿਸ਼ ਹੋਈ ਹੈ ਗੁਰੂਆਂ ਦੀ ਕਿ ਅਸੀਂ ਯਾਤਰਾ ਲੈ ਕੇ ਜਾ ਰਹੇ ਹਾਂ ਵੀ ਆਰ ਬਲੈਸਡ ਕਿ ਸਾਨੂੰ ਓਪਰਚੁਨਿਟੀ ਮਿਲੀ ਹੈ ਔਰ ਤੁਸੀਂ ਸਾਡੇ ਨਾਲ ਜਾਓਗੇ
ਕੁਝ ਸਾਡੇ ਪਾਪ ਉਤਰਦੇ, ਕੋਈ ਤੁਹਾਡੇ ਉਤਰਦੇ ਨੇ, ਮੇਲ ਮਿਲਾ ਕੇ ਇੱਕ ਦੂਜੇ ਦੀ ਮਦਦ ਕਰੋ, ਕਿਉਂਕਿ ਜਿਹੜੇ ਹੌਲੀਡੇ ਇੱਦਾਂ ਦੀ ਹੈਗੇ ਇਹ ਤੁਸੀਂ ਇਕੱਲੇ ਨਹੀਂ ਜਾ ਸਕਦੇ, ਯੂ ਹੈਵ ਟੂ ਗੋ ਇਨ ਅ ਗਰੁੱਪ, ਫਿਰ ਦੈਨ ਯੂ ਫੀਲ ਲਾਈਕ ਅ ਫੈਮਿਲੀ। ਸੁਬਾਹ ਉੱਠੋਗੇ ਨਾ ਤੁਸੀਂ, ਤੁਹਾਨੂੰ ਦੇ ਸਮਬਡੀ ਟੂ ਗ੍ਰੀਟ ਯੂ, ਤੁਹਾਨੂੰ ਰਾਤੀ ਨੀਂਦ ਆਈ, ਤੁਸੀਂ ਠੀਕ ਹੋ, ਚਲੋ ਬ੍ਰੇਕਫਾਸਟ ਖਾਓ। ਤੁਸੀਂ ਇਕੱਲੇ ਜਾਂਦੇ ਹੋ, ਕੋਈ ਪੁੱਛਣ ਵਾਲਾ ਨਹੀਂ, ਕੋਈ ਲੈਣ ਵਾਲਾ ਨਹੀਂ, ਕੋਈ ਖਾਓ ਨਾ ਖਾਓ ਫਰਕ ਨਹੀਂ ਪੈਂਦਾ। ਇਹ ਐਕਸਪੀਰੀਅੰਸ ਹੀ ਡਿਫਰੈਂਟ ਹੈ। Anji, and I think that's the sense of going to a heritage site with your community. With the community, With your community, and you build even more on that in terms of your relationships, your understanding, and I think it's such a great opportunity to take a trip to that region where you can feel safe and you can feel included. You know, your teams on the other side are going to help us to experience everything authentically. You know, we won't be stuck in a hotel, for example, and we should be able to kind of integrate with the society there. I think that's really important today. ਦੂਸਰੀ ਗੱਲ ਪਤਾ ਕਿਉਂ, ਮੈਂ ਲਾਸਟ ਟਾਈਮ ਵੀ ਗੱਲ ਕੀਤੀ ਸੀਗੀ, ਹਰ ਕੰਟਰੀ ਦਾ ਨਾ ਕਈ ਮੁਲਕਾਂ 'ਚ ਕੋਈ ਨੈਚੁਰਲ ਰਿਸੋਰਸਿਸ ਨਹੀਂ ਹੈਗੀਆਂ। ਹਾਂਜੀ। ਉਹਨਾਂ ਦੀ ਉੱਥੋਂ ਇਨਕਮ ਹੁੰਦੀ ਹੈ, ਕਿਤੇ ਵੀਟ ਹੁੰਦਾ ਹੈ, ਕਿਤੇ ਆਇਲ ਹੈਗਾ, ਕਿਤੇ ਕੁਛ ਹੈਗਾ। ਹੁਣ ਜਿੱਦਾਂ ਪਾਕਿਸਤਾਨ ਮੈਂ ਗੱਲ ਕਰਾਂ, ਹੈ ਥੋੜੀ ਬਹੁਤੀ ਉਹਨਾਂ ਪਾਸ ਨੈਚੁਰਲ ਰਿਸੋਰਸਿਸ, ਬਟ ਦ ਬਿਗੇਸਟ ਇਜ਼ ਦ ਟੂਰਿਜ਼ਮ। ਆਮ ਲੋਕ ਟੂਰਿਸਟ ਨਹੀਂ ਜਾਂਦੇ ਪਾਕਿਸਤਾਨ। ਸਿੱਖ ਕਮਿਊਨਿਟੀ ਜਾਂਦੀ ਹੈ, ਦ ਬਿਗੇਸਟ ਟੂਰਿਜ਼ਮ ਦ ਸਿੱਖ ਕਮਿਊਨਿਟੀ ਦੀ, ਐਂਡ ਦੇ ਵੁੱਡ ਨਾਟ ਵਾਂਟ ਟੂ ਸਪੋਇਲ ਦੈਟ। ਫੋਰਨ ਐਕਸਚੇਂਜ ਮਿਲਦੀ ਉਹਨਾਂ ਨੂੰ ਲੱਖਾਂ ਦੇ ਹਿਸਾਬ ਨਾਲ, ਲੋਕ ਆਲ ਓਵਰ ਦ ਦੁਨੀਆ ਤੋਂ ਜਾਂਦੇ ਨੇ। ਸੋ ਉਹ ਵੀ ਐਕਸਟਰਾ ਕੇਅਰ। ਸਰਦਾਰ ਜੀ ਕਿ ਮੇਰਾ ਸਰਦਾਰ ਸੀਗੇ, ਮੇਰਾ ਆਪਣੇ ਪਿਤਾ ਆਪਣੇ ਦਿਗਵਾ 4-5 ਦਫਾ ਜਾ ਕੇ ਆਏ ਨੇ, ਉਹਨਾਂ ਨੇ ਬੜਾ ਅੱਛਾ ਐਕਸਪੀਰੀਅੰਸ ਆਪਣਾ ਸ਼ੇਅਰ ਕੀਤਾ ਸਾਡੇ ਨਾਲ ਕਿ ਤੁਹਾਨੂੰ ਇੰਨੀ ਰਿਸਪੈਕਟਫੁਲੀ ਬੁਲਾਉਂਦੇ ਨੇ, ਸਰਦਾਰ ਜੀ ਸਰਦਾਰ ਜੀ। ਉਹ ਕਿਉਂ ਬੁਲਾਉਂਦੇ ਨੇ? ਇਹ ਤੁਹਾਨੂੰ ਗੁਰੂਆਂ ਨੇ ਨਿਸ਼ਾਨੀ ਦਿੱਤੀ ਹੈ, ਇਸ ਕਰਕੇ ਤੁਹਾਨੂੰ ਸਰਦਾਰ ਜੀ ਕਰਕੇ ਐਡਰੈਸ ਕਰਦੇ ਨੇ। ਉਹ ਜਿਨ੍ਹਾਂ ਨੇ ਤੁਹਾਨੂੰ ਦਿੱਤੀ, ਅਸੀਂ ਉਹਦਾ ਸ਼ੁਕਰਾਨਾ ਨਹੀਂ ਕਰ ਰਹੇ। And I think this is what's important, okay? You know, when you go there, you're experiencing everything authentically, okay? At the end of the day, we are humans, but we have a very important heritage site there. And the fact that it's now opened for the Sikh community to go and experience, I'm very excited about it. I am going to do some far more research. I would like to know, okay, you know, a little bit more about the program on the sites and how many we would visit. It's about a 10-day trip. 10 days. 11th April. Hanji. And come back on the 22nd. Wonderful. Proper 10 days the trip है. Hanji. And you know मैं जितना करना सी हाले बड़ा टाइम पे हर week extend करेंगे, जास्ती explain करेंगे थोनू। ਜਿਹੜਾ ਡਿਪਾਰਚਰ ਟਾਈਮ ਹੈਗਾ ਬਹੁਤ ਈਜ਼ੀ ਰੱਖਿਆ ਤਾਂ ਕਿ ਲੋਕੀ ਟੈਨਸ਼ਨ ਇੱਦਾਂ ਨਹੀਂ ਸੁਬਾਹ 6 ਵਜੇ ਤਾਂ ਰੱਖ ਦਿੱਤਾ ਡਿਪਾਰਚਰ ਤੇ ਤੁਸੀਂ 3 ਵਜੇ ਸੁਬਾਹ ਪਹੁੰਚ ਜਾਓ, ਨਥਿੰਗ ਲਾਈਕ ਦੈਟ। ਹਰ ਚੀਜ਼ ਦਾ ਨਾ ਓਨੈਸਟਲੀ ਕਰਨਾ ਪਿਆ। ਜਿੱਦਾਂ ਮੈਂ ਟਰੈਵਲ ਟੂਰਿਜ਼ਮ ਚੈਨਲ ਸਾਡੇ ਮੈਨੇਜਮੈਂਟ ਟੀਮ ਨੇ ਤੇ ਮਾਈਸੈਲਫ ਇੰਨਾ ਰਿਸਰਚ ਕਰਕੇ ਨਾ ਸਟੱਡੀ ਕਰਕੇ ਮਤਲਬ ਨਾ ਸਾਨੂੰ ਪ੍ਰੋਗਰਾਮ ਮਿਲਣੇ ਚਾਹੀਦੇ ਹੁਣ। I think so. My students will be very interested in this. I think that's also amazing. ਜਿੱਦਾਂ ਤੁਸੀਂ ਮੇਰੇ ਨਾਲ ਮੈਨੂੰ ਸਾਥ ਹੋ ਗਿਆ, ਫੀਲਿੰਗ ਡਿਫਰੈਂਟ ਹੋ ਜਾਂਦੀ ਹੈ। ਹੁਣ ਸਾਡਾ ਬਰਮਿੰਘਮ ਦਾ ਜਿਹੜਾ ਮੈਨੇਜਮੈਂਟ ਟੀਮ ਹੈਗੀ ਨਾ, ਐਕਸਟ੍ਰੀਮਲੀ ਐਕਸਪੀਰੀਅੰਸ ਹੈਗੇ ਨੇ, ਟੌਪ ਹੈਂਡ ਉਹਨਾਂ ਪਾਸ ਨਾ ਇਨਫੋਰਮੇਸ਼ਨ ਹੈਗੀ ਹੈ। ਮੈਂ ਉਹਨੇ ਸਾਰਾ ਕੁਝ ਨਹੀਂ ਦੇ ਸਕਦਾ ਕਿਉਂਕਿ ਮੇਰਾ ਕਿਆ ਕੁਝ ਹੋਰ ਹੁੰਦਾ ਹੈ। ਲਿਟਰ ਉਹਦਾ ਦੇ ਸਾਹਮਣੇ ਪਿਆ, ਤੁਹਾਨੂੰ ਕੱਲੀ ਗੱਲ ਦੇ ਵਿਲ ਸਪੈਂਡ ਟਾਈਮ ਵਿਦ ਯੂ। 5 ਮਿੰਟ ਤੋਂ ਲੈ ਕੇ 20 ਮਿੰਟ, ਅੱਧਾ ਘੰਟਾ ਲਗਾਣਾ ਤੁਹਾਨੂੰ ਕੱਲੀ ਗੱਲ ਸਮਝਾਉਣਗੇ। ਬਰਮਿੰਘਮ ਤੋਂ ਆਉਣਾ, ਕਿਸੇ ਹੋਰ ਏਅਰਪੋਰਟ ਤੋਂ ਜਾਣਾ, ਤੁਸੀਂ ਕੋਚ ਵਿੱਚ ਆਉਣਾ ਹੈ ਹੀਥਰੋ ਤੱਕ, ਜਾਂ ਤੁਸੀਂ ਹੀਥਰੋ ਤੋਂ ਲੈਂਦੇ ਹੋ। ਬਾਅਦ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ, ਬੜਾ ਸਾਡੇ ਨਾ ਕੰਪੀਟੀਸ਼ਨ ਨਹੀਂ ਹੈਗੀ। ਮੈਂ ਬਰਮਿੰਘਮ ਤੋਂ ਵੀ ਸ਼ੋਅ ਹੋ ਰਹੇ ਤੇ ਇੱਥੋਂ ਵੀ ਹੋ ਰਹੇ ਨੇ। ਮੈਂ ਚਾਹੁੰਦਾ ਕਿ ਮੇਰੇ ਨਾਲ ਜ਼ਿਆਦਾ ਜੁੜੋ ਪਲੀਜ਼। ਮੈਨੂੰ ਬੜਾ ਯੂ ਨੋ ਇਟਸ ਅ ਫੀਲਿੰਗ ਹੁੰਦੀ ਹੈ ਕਿ ਯਾਰ ਦੇਖੋ ਮੇਰੇ ਯਾਰ ਦੋਸਤ ਹੈਗੇ, ਮੈਂ ਇਹਨਾਂ ਨੂੰ ਲੈ ਕੇ ਜਾਣਾ, ਸਭ ਤੁਸੀਂ ਤਿਆਰ ਹੋ ਗਏ ਹੋ, ਇੱਕ ਮੇਰਾ ਨੰਬਰ ਵੱਧ ਗਿਆ। ਇੱਦਾਂ ਹੀ ਬੰਦੇ ਨੂੰ ਹੁੰਦਾ ਕਿ ਯਾਰ ਤੁਸੀਂ ਆਓ, ਹੀਥਰੋ ਤੋਂ ਫਲਾਈਟ ਹੈਗੀ ਹੈ, ਨੇੜੇ ਤੇੜੇ ਤੁਸੀਂ ਰਹਿੰਦੇ ਹੋ, ਮਿਡਲਸੈਕਸ ਕਾਊਂਟੀ ਦੇ ਵਿੱਚ ਕਿਸੇ ਵੀ ਤੁਸੀਂ ਜਗ੍ਹਾ 'ਤੇ ਰਹਿੰਦੇ ਹੋ, ਮੋਸਟ ਈਜ਼ੀ ਟੂ ਟਰੈਵਲ। ਐਂਡ ਜਿੱਦਾਂ ਤੁਸੀਂ ਬਰਮਿੰਘਮ ਤੋਂ ਮੈਂ ਕਿਹਾ ਜੇ ਆਉਣਾ ਹੋਏਗਾ ਉੱਥੋਂ ਸ਼ਾਇਦ ਕੋਚ ਅਰੇਂਜ ਕਰਨਗੇ, ਤੁਸੀਂ ਆਪਣਾ ਟਰੈਵਲਿੰਗ ਤੁਸੀਂ ਸੇਵ ਕਰੋਗੇ, ਤੁਸੀਂ ਡ੍ਰੌਪ ਆਫ ਚਾਰਜਿਸ ਤੁਸੀਂ ਸੇਵ ਕਰੋਗੇ। ਉਹ ਹਰ ਚੀਜ਼ ਨੂੰ ਅਸੀਂ ਨਾ ਕੈਲਕੂਲੇਟ ਕੀਤਾ ਹੋਇਆ। That's amazing. I think, you know, my friends who are all over the UK, you know, this is amazing. And also global friends are here. Family as well. You know, if you can experience this as a family of friends, I'm certainly, I'm going to speak to my family. I'm sorry, this is the opportunity, this is the time, it's 10 days. It's a heritage, it's something we can do as a family, something together we can experience. I think that for me is really exciting. You will not feel lonely, no?
No, I missed on going to the yatra with my mom. She went recently to Africa, and but this has come up. And I always believe for some reason something comes up in your path. You know, and when enlightenment comes like this, this opportunity is here. You're going to go with the community. You will be supported through and through, whatever your circumstances are. You know, I think that's a really important sign ਕਿ ਤੁਸੀਂ ਜਾ ਕੇ ਦੇਖੋ ਕਿੱਥੋਂ ਆਏ ਹੋ ਕਿੱਦਾਂ ਬਣਿਆ ਹੈ ਕਿੱਦਾਂ ਧਰਤੀ ਬਣੀ ਹੋਈ ਹੈ how did this all come together you know it's a really important signal ਕਿ it's coming this year for 2024 we're just a few months away for it exactly and it's 10 days of absolutely I think is going to be ਤੁਸੀਂ amazing ਦੂਸਰੀ ਗੱਲ ਜਿੱਦਾਂ ਮੈਂ ਕਹਿੰਦਾ ਜੇ ਤੁਸੀਂ ਮੇਰੇ ਦਿਮਾਗ 'ਚ ਗੱਲਾਂ ਪਾਈ ਜਾਂਦੇ ਹੋ 10 days ਦਾ ਟ੍ਰਿਪ ਹੈਗਾ ਜਦੋਂ ਕਾਲ ਕਰਦੇ ਆ ਤੁਸੀਂ ਰੀਜ਼ਨੇਬਲ ਤੁਹਾਨੂੰ ਦੱਸਣਗੇ ਕਿੰਨਾ ਡਿਪੋਜ਼ਿਟ ਦੇ ਦਿਓ then you got enough time to pay in part payments ਤੁਹਾਨੂੰ ਇਕੱਠਾ ਦੇਣ ਦੀ ਲੋੜ ਨਹੀਂ ਹੈਗੀ at least ਤੁਸੀਂ ਆਪਣੇ ਜਦੋਂ ਡਿਪੋਜ਼ਿਟ ਦੇ ਦਿੰਦੇ ਹੋ ਨਾ then we have to book the hotel we have to book the airline ticket ਵਗੈਰਾ coaches ਵਗੈਰਾ ਸਾਨੂੰ up front payment ਕਰਨੀ ਪੈਂਦੀ ਹੈ obviously we got to commit ourselves ਤੇ ਉਹ ਜਿਹੜਾ ਤੁਹਾਡਾ ਡਿਪੋਜ਼ਿਟ ਹੋਏਗਾ we can only go with that as a confirmation ਕਿ ਹਾਂ ਤੁਸੀਂ ਜਾਣਾ ਚਾਹੁੰਦੇ ਹੋ ਰੱਬ ਸ਼ੁਕਰ ਰੱਖੇ ਸਲਾਮਤੀ ਰੱਖੇ ਤੇ ਤੁਸੀਂ ਜਾਵੋਗੇ ਆਓਗੇ ਮੈਂ ਬੜੇ ਸਾਲਾਂ ਦੀ ਕੋਸ਼ਿਸ਼ ਕਰਦਾ ਜਾਣ ਦੀ ਬਹੁਤ ਸਾਲਾਂ ਦੀ ਬੜੀ ਦਫਾ ਅਪਰਚੂਨਿਟੀ ਆਈ ਲੇਕਿਨ ਉੱਤੋਂ ਨਹੀਂ ਇਜਾਜ਼ਤ ਮਿਲੀ ਸੀਗੀ ਹਾਂਜੀ ਹੁਣ ਮੈਨੂੰ ਲੱਗਦਾ ਮੈਨੂੰ ਦਿਲੋਂ ਕਹਿੰਦਾ ਮੈਨੂੰ ਫੀਲਿੰਗ ਹੈ ਕਿ ਮੈਨੂੰ ਰੱਬ ਲੈ ਕੇ ਜਾਏਗਾ ਉੱਥੇ ਹਾਂਜੀ ਦਿਲ ਦੀ ਫੀਲਿੰਗ ਹੈ this is what he's I'm going to saying. take me ਮੈਨੂੰ ਬਸ ਫੀਲਿੰਗ ਹੈ ਮੇਰੇ ਦਿਲ ਦੇ ਵਿੱਚ ਕਿ ਮੇਰਾ ਜੋ ਮੈਂ ਪ੍ਰੇ ਕੀਤੀ ਹੈ ਜੋ ਮੇਰੀ ਖੁਆਇਸ਼ ਹੈਗੀ ਪੂਰੀ ਹੋਏਗੀ ਇਸ ਤਰ੍ਹਾਂ ਸ਼ਰਧਾ ਬਣਾਓ ਦਿਲ ਦੇ ਨਾਲ ਬਣਾਓ ਸਾਰਾ ਕੁਝ ਬੰਦ ਕਰ ਦਿਓ ਲਾਈਫ ਚੱਲੀ ਜਾਣੀ ਹੈ ਉਹਨਾਂ 'ਚ ਸਭ ਕੁਝ ਹੋ ਜਾਣਾ ਹੈਗਾ ਕਿਉਂਕਿ ਇੱਦਾਂ ਦੇ ਟ੍ਰਿਪ ਮਿਲਦੇ ਨੇ ਇਸ ਪ੍ਰਾਈਜ਼ ਉੱਪਰ ਤੁਹਾਨੂੰ ਕਿਤੋਂ ਨਹੀਂ ਮਿਲੇਗਾ ਪਲੀਜ਼ ਤੁਸੀਂ ਦੇਖਿਓ ਸਾਡੀ ਜਿਹੜੀ ਪ੍ਰਾਈਜ਼ ਹੈਗੀ ਨਾ ਇਹ ਤੁਹਾਨੂੰ ਪੀਕ ਟਾਈਮ ਦੇ ਵਿੱਚ ਦਿੱਤੀ ਜਾ ਰਹੀ ਹੈ ਇਹ ਜਿਹੜੀ ਆਫ ਪੀਕ ਦੀ ਪ੍ਰਾਈਜ਼ ਹੈਗੀ ਹੈ ਇਹਨੂੰ ਅੰਡਰਸਟੈਂਡ ਦੀ ਕੋਸ਼ਿਸ਼ ਕਰੋ ਐਂਡ ਇਟਸ ਆਲ ਇਨਕਲੂਸਿਵ ਬਹੁਤ ਇੰਪੋਰਟੈਂਟ ਹੈਗਾ ਇੱਕ ਤੁਹਾਨੂੰ ਪ੍ਰਾਈਜ਼ ਕਹਿ ਦਿੱਤੀ ਹੈ ਉੱਥੇ ਫਾਈਨਲਾਈਜ਼ ਹੋ ਗਿਆ ਐਕਸੈਪਟ ਜਿਹੜੀਆਂ ਚੀਜ਼ਾਂ ਮੈਂ ਥੋੜ੍ਹੀ ਬਹੁਤੀ ਕਾਊਂਟ ਕੀਤੀਆਂ ਉਹ ਨਹੀਂ ਕਾਊਂਟ ਕਰਦੀਆਂ ਉਹਦੇ ਵਿੱਚ ਤੁਹਾਡੇ ਟ੍ਰਿਪ ਦੇ ਵਿੱਚ ਟਿਪ ਵਗੈਰਾ ਤੁਸੀਂ ਕਿਸੇ ਦੇਣੀ ਹੈ ਤੁਸੀਂ ਆਪਣੀ ਅਰਦਾਸ ਕਰਨੀ ਹੈ ਗੁਰੂ ਤੇ ਚੜਾਵਾ ਚੜਾਉਣਾ ਤੁਸੀਂ ਆਪਣੀ ਦਸਵੰਧ ਦੇਣਾ ਕੁਝ ਵੀ ਕਰਨਾ ਤੁਸੀਂ ਆਪਣੀ ਸ਼ਾਪਿੰਗ ਕਰਨੀ ਹੈ ਤੇ ਤੁਸੀਂ ਇਫੈਕਟ ਨਹੀਂ ਕਰਦੇ ਇਹ ਕਾਲ ਚੱਲਣ ਸਾਰੇ ਦੇ ਸੋਨਾ ਤੇ ਕੱਪੜੇ ਲੈ ਕੇ ਦੇਵੇਗੀ ਯੂ ਨੋ ਤੇ ਰੱਬ ਮਿਹਰ ਕਰੇ ਸ਼ਾਇਦ ਉਹ ਵੀ ਕਦੀ ਦੇਣਾ ਆ ਜਾਏਗਾ ਤੁਸੀਂ ਸਪੋਰਟ ਕਰੋ ਕਾਲ ਚੱਲਣ ਨੂੰ ਬੜਾ ਵੱਡਾ ਦਿਲ ਹੈ ਕਾਲ ਚੱਲਣ ਦਾ ਯਾਰ ਅਕਾਲ ਚੈਨਲ ਇਜ਼ ਅ ਬ੍ਰਾਂਡਡ ਚੈਨਲ ਹਾਂਜੀ ਐਂਡ ਜਿਹੜਾ ਅਸੀਂ ਤੁਹਾਨੂੰ ਟ੍ਰਿਪ ਦੇਣਾ ਨਾ ਉਹ ਵੀ ਨਾ ਬ੍ਰਾਂਡਡ ਹੈਗਾ ਹੈ ਹਾਂਜੀ ਓਨੈਸਟਲੀ ਇਟਸ ਅ ਵੀਆਈਪੀ ਟ੍ਰਿਪ ਤੇ ਕਰੂ ਵੀ ਚੱਲਦੇ ਸਾਡੇ ਨਾਲ ਜਾ ਰਿਹਾ are you taking your cameras and are you absolutely okay yes. wow interesting tell me more about this sorry footage starting from the Heathrow airport ਹਾਂਜੀ by the way ਮੈਂ ਦੱਸਦਾ ਜਾਵਾਂ ਜੋ ਬਿਕੋਜ਼ ਦੱਸਿਆ ਮੈਂ ਬਹੁਤ ਵਰਕ ਕੀਤਾ ਹੋਇਆ ਸਾਡੀ ਟੀਮ ਨੇ we have to have a special permission from the authorities BAA to do the filming at the airport ਉਹਦਾ ਵੀ ਕਾਸਟ ਕਰਦਾ ਹੈ ਉਹ ਤੁਹਾਡੇ ਸਿਰ ਤੇ ਨਹੀਂ ਪਾ ਰਹੇ ਅਸੀਂ ਤੇ ਉਹਦੀ ਪਰਮਿਸ਼ਨ ਲੈ ਕੇ ਅਸੀਂ ਉੱਥੇ ਕੋਸ਼ਿਸ਼ ਕਰਾਂਗੇ ਕਿ ਉੱਥੇ ਤੁਹਾਡੇ ਨਾਲ ਗੱਲਬਾਤ ਉੱਥੇ ਸ਼ੁਰੂ ਕਰ ਦਈਏ ਰਿਕਾਰਡਿੰਗ ਫਿਰ ਜਿੱਥੇ ਜਾਵਾਂਗੇ ਸਾਰੇ ਤੁਹਾਡੀ ਫੀਡਬੈਕ ਲਵਾਂਗੇ ਤੁਹਾਡੇ ਗੱਲਾਂ ਬਾਤਾਂ ਕਰਾਂਗੇ ਗੁਰੂ ਘਰਾਂ ਬਾਰੇ ਜਿਹੜੇ ਸਾਡੇ ਪ੍ਰੋਫੈਸ਼ਨਲ ਹੈਗੇ ਉੱਥੇ ਸਾਡੇ ਗ੍ਰੰਥੀ ਸਾਹਿਬ ਵੀ ਹੋਣਗੇ ਸਾਡੇ ਨਾਲ ਜਾ ਰਹੇ ਬਰਮਿੰਘਮ ਤੋਂ ਤੇ ਉਹ ਨੈਚੁਰਲੀ ਉਹਨਾਂ ਨੂੰ ਜ਼ਿਆਦਾ ਨੌਲੇਜ ਹੈ ਚੀਜ਼ਾਂ ਦੀ he'll be able to explain better than you and I could do it because it's ਪਹਿਲੀ ਦਫਾ ਜਾ ਰਹੇ ਨਾ ਤੇ ਹਰ ਤਰ੍ਹਾਂ ਦਾ ਨਾ ਇੰਤਜ਼ਾਮ ਰੱਖਿਆ ਹਰ ਤਰ੍ਹਾਂ ਦਾ honestly I think that's an incredible opportunity ਤੇ ਛੋਟੀ ਜਿਹੀ documentary you can be part of a documentary that you can also then keep for future times when you can say to grandchildren look I went back to Pakistan to have a look and see at our heritage and I experienced it and I went with the Akaal Channel. I think that's a really nice gift as well if you can be part of that. That's really special. Yes. ਅੱਜ ਬੜਾ ਦਿਨ ਹੈ ਕ੍ਰਿਸਚੀਅਨਿਟੀ ਲੋਕਲੀ ਬੜਾ ਮਨਾ ਰਹੇ ਨੇ ਘਰ ਚੁੱਕ ਮਿਸ਼ਾ ਮੀਦ ਸਾਰੀ ਫੈਮਿਲੀ ਇਕੱਠੀ ਹੁੰਦੀ ਹੈ ਕਿ ਦਿਸ ਇਜ਼ ਦ ਟਾਈਮ ਟੂ ਗੈਟ ਟੂਗੈਦਰ ਸਾਡਾ ਸਟੋਕ ਦਾ ਮਹੀਨਾ ਹੈਗਾ ਬੜਾ ਦੁੱਖ ਵਾਲਾ ਇਹ ਵੀਕ ਹੈਗਾ ਕਿ ਅਸੀਂ ਇਹ ਨਹੀਂ ਹੈਗੇ ਅਸੀਂ ਉਹਨੂੰ ਕੰਡੈਮ ਕਰਦੇ ਹੈਗੇ ਉਹਨਾਂ ਦਾ ਆਪਣਾ ਰਿਲੀਜਨ ਅਸੀਂ ਉਹਨਾਂ ਦੇ ਮੁਲਕ 'ਚ ਰਹਿੰਦੇ ਹਾਂ ਉਹਨਾਂ ਦਾ ਰਾਈਟ ਹੈ ਉਹਨਾਂ ਨੇ ਕਿੱਦਾਂ ਸੈਲੀਬ੍ਰੇਟ ਕਰਨਾ ਅਸੀਂ ਕੀ ਕਰਨਾ ਉਹ ਸਾਡਾ ਫਰਜ਼ ਹੈਗਾ ਕਿ ਸਾਡਾ ਫਰਜ਼ ਬਣਦਾ ਸੈਲੀਬ੍ਰੇਟ ਕਰਨਾ ਕਿ ਨਹੀਂ ਬਣਦਾ ਇਹ ਤੁਹਾਡੀ ਆਪਣੀ ਸੋਚ ਹੋਣੀ ਚਾਹੀਦੀ ਹੈ ਇਹ ਸੋਚ ਨੂੰ ਤੁਸੀਂ ਕਿੱਦਾਂ ਅੱਗੇ ਲੈ ਕੇ ਜਾਣਾ ਨਾ ਇੱਕ ਦਫਾ ਟ੍ਰਿਪ ਤੇ ਜਾ ਕੇ ਫਿਰ ਤੁਹਾਨੂੰ ਪਤਾ ਲੱਗੇ ਕਿ ਗੁਰੂ ਨੇ ਕੀ ਕੀਤਾ ਤੇ ਮੈਂ ਇੰਗਲੈਂਡ 'ਚ ਕੀ ਕਰਦਾ ਹੈ ਤੁਹਾਨੂੰ ਆਪਣੀ ਗਲਤੀਆਂ ਦਾ ਪਤਾ ਲੱਗੇਗਾ ਨਾ ਹਾਂਜੀ ਮਾਈ ਗੋਡ ਤੇ ਮੈਂ ਇੱਦਾਂ ਕਰਦਾ ਸੀ ਮੈਨੂੰ ਪਤਾ ਨਹੀਂ ਸੀ ਕੀ ਪਾਵਰ ਕੀ ਹੋਇਆ ਗੁਰੂਆਂ ਦੇ ਨਾਲ ਇਹ ਮਹੀਨਿਆਂ ਦੇ ਵਿੱਚ ਕਿਉਂਕਿ ਕਈ ਦਫਾ ਬਹੁਤ ਕੰਟਰੀਜ਼ ਲੋਕੀ ਬੜੇ ਦੇਰ ਦੇ ਇੰਡੀਆ ਤੋਂ ਨਿਕਲੇ ਪੰਜਾਬ ਤੋਂ
कोई सिंगापुर चले गए, ईस्ट अफ्रीका चले गए, कितने चले गए, तो हर ਨੂੰ मौका नहीं लगे कि अपनी हेरिटेज का स्टडी करन। नहीं, and I am one of those people कि ਮੈਨੂੰ ਨਹੀਂ ਪਤਾ ਸੀ all of this. This is a really new discovery for me, a new exploration. I've probably lived my life in a blind way, shall we say, not spiritually awakened to what our heritage is, but I've always had that, essence of wanting to know more, to experience it. And because of health, I couldn't go with my mother to the last one, and but that maybe opened up the opportunity for this. And sometimes I believe that comes at the right time. But if this opportunity is there, it's an opportunity to experience something as part of a documentary too, something you can give to your future generations to show them. I mean, we're living in a technology world. You can take your own videos, create some awareness and education. For me, it will be a learning curve, something I would love to bring back to my students and even encourage them कि ਤੁਸੀਂ ਵੀ one day go and experience that. बड़ा पढ़ना चाहिए ना, देखो बहुत बड़ी गल होती है। ਜਦੋਂ मैं भी कहना, ਜਦੋਂ नहीं पता ना, ਤੁਸੀਂ ਹੱਥ ਖੜੇ ਕਰੋ ਕਿ ਮੈਨੂੰ ਇਹ ਨੌਲੇਜ ਨਹੀਂ ਹੈ। ਹਰ ਦਫਾ ਤੁਸੀਂ ਸਿੱਖਦੇ ਹੋ ਨਾ, ਹਰ ਦਫਾ ਐਟਲੀਸਟ ਤੁਸੀਂ ਇੰਟਰਸਟ ਤਾਂ ਦਿਖਾ ਰਹੇ ਹੋ ਨਾ। ਤੇ ਜਿਨ੍ਹਾਂ ਨੂੰ ਪਤਾ, ਪਲੀਜ਼ ਥੋੜਾ ਪੇਸ਼ੈਂਸ ਰੱਖੋ। ਤੁਸੀਂ ਇੱਦਾਂ ਦੇ ਮੇਰੇ ਵਰਗੇ ਇੱਦਾਂ ਦੇ ਬੰਦਿਆਂ ਨੂੰ ਤੁਸੀਂ ਸਪੋਰਟ ਕਰੋ, ਸਿੱਖੀ ਬਾਤ ਦਿਖਾਓ, ਉਹਨਾਂ ਨੂੰ ਸਮਝਾਓ, ਉਹਨਾਂ ਨੂੰ ਅਹਿਸਾਸ ਹੋਵੇ ਆਪਣੀ ਗਲਤੀਆਂ ਦਾ ਕਿ ਮੈਂ ਕਿੱਥੇ ਭੁੱਲਿਆ। ਅਸੀਂ ਭੁੱਲੇ ਫਿਰਦੇ ਐਟ ਦਾ ਮੋਮੈਂਟ, ਵੀ ਆਰ ਲੋਸਟ। It's for me personally, it's really important to go back to heritage. And along the way, when you get, if you're working, you're not working, you become unwell, you've got all these things in life, all these rifts and changes. But if you have this one opportunity and it's 10 days of your life to go and have, say, that experience of real heritage, spirituality, community, all the essence, everything, the smells, everything. I'm excited to go and see and smell and taste and experience all of that. Just touch the land. Just touch the land and see touch that, feel what, where that comes from, and who has walked on it, how it was built. My father was an architect, and for me, it's important to go and see something that's been built with such a kind of, without the tools or instruments, shall we say, of the modern world. And I think that for me also is a special thing, although that will also for me now entice me to go and see other heritage sites and gurdwaras around the world. Over 25 Guru ਮੈਨੂੰ ਨਾ ਰਫਲੀ ਨਹੀਂ ਪਤਾ over 250 ਗੁਰੂ ਘਰ ਨੇ ਉੱਥੇ, but obviously we can't visit all those, but plus 25 ਗੁਰੂ ਘਰ ਅਸੀਂ ਜਾਵਾਂਗੇ ਜਿਹੜੇ ਸਾਰੇ ਮੇਨ ਹੈਗੇ ਨੇ। ਪਰ ਜਿੱਥੇ ਜਿੱਥੇ ਅਸੀਂ ਜਾਣਾ, ਇਹ ਨੋਰਮਲੀ ਜਿਹੜੇ ਟੂਰ ਜਾਂਦੇ ਨੇ ਇਹਨਾਂ ਗੁਰੂ ਘਰਾਂ 'ਚ ਜਾਂਦੇ ਨੇ, because all the Guru Cars carry a history, but one carries more than the other one. Yes. तो इस करके ਉਹਦੇ ਹਿਸਾਬ ਨਾਲ ਲਿਸਟ ਕਰਕੇ ਆਂਦੇ ਵੀਕਾਂ ਦੇ ਵਿੱਚ 에ਅਰਲਾਈਨ ਕਿੰਨੇ ਵਜੇ ਚੱਲੇਗੀ, ਕਿਹੜੀ 에ਅਰਲਾਈਨ ਹੋਏਗੀ, ਕਿਹੜੇ 에ਅਰਪੋਰਟ ਤੋਂ, ਕਿਹੜੇ ਟਰਮੀਨਲ ਤੋਂ ਹੋਏਗੀ, ਕੋਚਿਸ ਵਗੈਰਾ, ਹੋਟਲ ਤੁਹਾਨੂੰ ਉਹਦੇ ਕਲਿੱਪ ਦਿਖਾਵਾਂਗੇ ਆਂਦੇ ਵੀਕਾਂ ਤੱਕ। ਹੌਲੀ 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 ਜਦੋਂ ਤੱਕ ਅਸੀਂ ਕੋਲ ਜਾਂਦੇ ਦਵਾਂਗੇ ਤੁਹਾਨੂੰ ਇਨ ਡਿਟੇਲ ਕੱਲਾ ਤੁਹਾਨੂੰ ਪਤਾ ਹੋਏਗਾ। ਬਿਫੋਰ ਦੈਟ ਅਗਰ ਤੁਸੀਂ ਕੁਝ ਪਤਾ ਕਰਨਾ, ਪਲੀਜ਼ ਟੈਲੀਫੋਨ ਨੰਬਰ ਥੱਲੇ ਆ ਰਿਹਾ 0121551001, ਫਸਟ ਕਮ ਫਸਟ ਸਰਵਡ। ਜਿੱਦਾਂ ਮੈਂ ਕਹਿ ਕੇ ਹਟਿਆ, ਅਸੀਂ ਜਦੋਂ ਸਾਡੀ ਫੀਲ ਹੋ ਰਿਹਾ, ਉਹਨਾਂ ਦੇ ਦਿਮਾਗ 'ਚ ਇੱਕ ਲਿਮਿਟਡ ਨੰਬਰ ਹੈਗਾ ਕਿ ਅਸੀਂ ਕਿੰਨਾ ਕੁਆਂਟਿਟੀ ਨਹੀਂ ਕੁਆਲਿਟੀ ਚਾਹੀਦੀ ਹੈ ਸਾਨੂੰ। ਜਦੋਂ ਸਾਨੂੰ ਪਤਾ ਕਿ ਇੰਨਾ ਕੁ ਅਸੀਂ ਹੈਂਡਲ ਕਰਨਾ ਹੈ, ਉਹਦੇ ਅਸੀਂ ਫਲਾਈਟ ਕਲੋਜ਼ ਕਰ ਦੇਣੀ ਹੈ। ਕਦੋਂ ਕਲੋਜ਼ ਕਰਨੀ ਹੈ ਇਹ ਸਾਰਾ ਤੁਹਾਨੂੰ ਬਰਮਿੰਘਮ ਦੱਸੇਗਾ, ਕਿਉਂਕਿ ਵੀਜ਼ਾ ਜਿਹੜਾ ਰਿਕੁਆਇਰਮੈਂਟ ਹੈ ਉਹਨੂੰ ਵੀ ਮੈਨੂੰ ਲੱਗਦਾ ਵੀਕ ਤੋਂ ਉੱਪਰ ਲੱਗ ਜਾਂਦਾ। ਉਹਦੇ ਤੁਹਾਨੂੰ ਪਾਸਪੋਰਟ ਭੇਜਣਾ ਪਏਗਾ, ਉਹ ਤੁਹਾਨੂੰ ਸਾਰਾ ਪ੍ਰੋਪਰ ਅਸਿਸਟ ਕੀਤਾ ਜਾਏਗਾ। ਬਾਕੀ ਪਲੀਜ਼ ਜਿੱਦਾਂ ਤੁਹਾਨੂੰ ਅਕਾਲ ਚੈਨਲ 'ਤੇ ਵਿਸ਼ਵਾਸ ਹੈ, ਬੜਾ ਤੁਸੀਂ ਸਪੋਰਟ ਕਰਦੇ ਹੋ, ਇਸੇ ਤਰ੍ਹਾਂ ਸਾਡੀ ਟੀਮ ਜਿਹੜੀ ਪਾਕਿਸਤਾਨ 'ਤੇ ਹੈਗੀ ਨਾ, ਇਕੁਅਲੀ ਸਟਰੋਂਗ ਹੈਗੀ ਹੈ। ਦੋ ਬੰਦੇ, ਇੱਕ ਪਾਕਿਸਤਾਨ ਦੇ ਲੋਕਲ ਬੰਦੇ ਸਟਰੋਂਗ, ਇੱਕ ਇੱਥੇ ਯੂਕੇ ਦੇ ਸਟਰੋਂਗ ਮਿਲ ਕੇ ਤੁਸੀਂ ਇਮੈਜਿਨ ਕਰ ਸਕਦੇ ਹੋ ਕਿ ਤੁਹਾਡੀ ਹੈਲਥ ਐਂਡ ਸੇਫਟੀ ਦਾ ਹਰ ਤਰੀਕੇ ਦਾ ਕਿੱਦਾਂ ਖਿਆਲ ਰੱਖਿਆ ਜਾਏਗਾ। ਜੇ ਆਈ ਥਿੰਕ ਵੀ ਆਰ ਰੀਲੀ ਰਨਿੰਗ ਆਊਟ ਆਫ ਟਾਈਮ, ਤੇ ਥੈਂਕ ਯੂ ਸੋ ਮਚ। ਤੁਸੀਂ ਇੱਕ ਅੱਧੇ ਮਿੰਟ ਕੁਝ ਕਹਿਣਾ ਐਡ ਕਰਨਾ? ਮੈਂ ਪਹਿਲਾਂ ਕਹਾਂਗਾ ਕਿ ਪਲੀਜ਼ ਸਾਡੇ ਹੈਡ ਆਫਿਸ ਨੂੰ ਕਾਲ ਕਰ, ਦ ਲਾਈਨਸ ਆਰ ਓਪਨ ਇਵਨ ਟੂਡੇ। ਸਾਡੇ ਕਾਲ ਸੈਂਟਰ ਬੈਠੇ ਨੇ, ਪਲੀਜ਼ ਕਾਲ ਕਰੋ। ਕਿਸੇ ਤਰ੍ਹਾਂ ਦਾ ਸਵਾਲ ਹੈ, ਜਾਣਾ ਨਹੀਂ ਜਾਣਾ, ਮੇ ਵੀ ਤੁਹਾਡਾ ਕਾਲ ਕੀਤਾ ਤੁਹਾਡਾ ਮਾਈਂਡ ਬਣ ਜਾਏਗਾ। Anji, I think there's an amazing opportunity in April for you, for all of us, and I would love for you to join us on this trip. I'm very excited. I hope I can get some time to be on this trip with you all. But for me personally, again, it's a heritage site that I would love to go and discover, experience. Everything that you've said to me is just seems like a dream. चलो जे ने नेशनल टीम ਦੇ ਉੱਪਰ ਕਮਿਟ ਕੀਤਾ ਥੋੜਾ
लेकिन जे ना भी आ पे कोई मजबूरी हो सकती है, नहीं कि उहदे ते गिला होएगा, लेकिन वो बंदियां नूं सोचना चाहिए एटलीस्ट उन्होंने इंटरस्ट दिखाया। शी गोइंग द फर्स्ट मूव शी गोइंग डू इज कि उन्होंने कॉल करके एक दफ़ा तुसीं कॉल कर दिता, थोड़ा आपे माइंड पता लग जाएगा तुहानूं, यार ए प्राइस मैनूं ए भी मिलदा, मैनूं ए भी मिलदा, मैनूं ए भी मिलदा। एयरपोर्ट ते आ जाओ, थोड़ी उंगली पकड़ के ना लेके जाओगे, किसी ने मेरी उंगली पकड़नी पैनी है, मैं किसी की फड़ांगा, इदां ही काम चलेगा। यू नो, थैंक यू सो मच। उम्मीद रखदा तुसीं लाइक करदे प्रोग्राम। साडे बर्मिंघम तो भी साडा स्टाफ शो करदे ने, दिन रात असीं करांगे। हौली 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 जिद्दां सानूं पता लगदा रहेगा होर चीज़ां दा तुहाडे पास पेश करदे रहांगे। प्लीज़ अपना माइंड किते बना के डू नॉट फॉरगेट टू कॉल दिस नंबर। तुसीं कॉल करने नाल कमिट नहीं करदे, थोड़ा कुछ नहीं हैगा अंटिल तुसीं डिपॉजिट नहीं दिंदे, फिर थोड़ी कन्फर्मेशन हुंदी कि हाँ तुसीं जा रहे हो। दिल बना लो, अपना कह दो कि मैं जाना, बाकी रब तुहानूं रस्ता दिखाएगा। ठीक है? हाँ जी, एब्सोल्युटली। जी, थैंक यू सो मच फॉर Thank you कमिंग। so आई much. रियली अप्रीशिएट योर सपोर्ट। ते चलो ਆਪਾਂ ਫਤਿਹ ਬੁਲਾਈਏ।